वाहेगुरु जी का खालसा, वाहेगुरु जी की फतेह। तुसी देख रहे हो दरबारे खालसा ते मैं हरपिंदर सिंह कोटकपूरा अज लैके हाजिर हाँ साडी सेहत प्रोग्राम दे विच किस तरीके अपनी सेहत नूं तंदुरुस्त रखण वास्ते ते खेती माडल नूं होर बेहतर बनाउण वास्ते की उपराले किए जा सकते हैं। असीं जाणांगे कि खेती दे माडल किहड़े किहड़े ने, किस किस रूप च खेती हो रही है। पिछले करीब चार तो पंज दहाकों तों पंजाब एक अजिहा सूबा बन गया जिहदे च हरी क्रांति दे नाल खेती योग जमीन जिहड़ी है ओह जहरीली हो रही है, जहरां जिहड़ियां ने ओह धरती दे विच दित्तियां जा रही हैं, पाईयां जा रही हैं, ते उहनां जहरां दे जरिए चाहे वह कीटनाशक के रूप च होवे ते चाहे रसायनिक खादां दे रूप च होवे, इहनां रूपां दे विच जहर पा के प्रोडक्शन की जा रही है। बड़े अफसोस की गल है कि पंजाब के बहुत ज्यादा बछिंदे जिहड़े ने जिहड़े कुछ थोड़ी बहुत अफोर्ड करते हैं, कुछ आर्थिक तौर पर गुंजाइश रखते हैं, वो पंजाब की कणक खाणी भी छड़ते जाते हैं। पंजाब उन्होंने खाने वास्ते कणक जी है वो अपने खाण में बाहरलियां स्टेटा तो चाहे वह मध्य प्रदेश तो होवे, चाहे राजस्थान तो होवे, होर कुछ अजिहियां स्टेटा दक्षणी स्टेटा ने जिन्हों तो वो कणक आपके खाण में मंगवा रहे हैं। यानी पंजाबी पंजाब का खाना खाना छड़ते जाते हैं। अजिहे की कारण ने, इन्हों किवें सुधारिया जा सकता है, किस रूप च खेती का जिहड़ा कमरशियलाइजेशन है इनू किस रूप च होर बेहतर बनाया जा सकता है, या यह गल कह रहो कि व्यापारक पद्धर से पहुंची खेती दे विच जिहड़ी जहर है उन्हों किस रूप च खत्म किया जा सकता है। इस वास्ते साडे नाल जुड़ चुके ने डॉक्टर अवतार सिंह फगवाड़ा, जिहड़े कि पिछले एक दहाके तो जहर मुक्त खेती कर रहे ने और इस खेती दे विचों वो मुनाफा भी कमा रहे हैं। उचित रूप च जहर तो बिना जिहड़ी खेती है वो खुराक आप भी खा रहे ने। सो आप चलते हैं अवतार सिंह फगवाड़ा जी को। अवतार सिंह जी तुहाडा स्वागत है जी, फतेह प्रवान करियो, वाहेगुरु जी का खालसा वाहेगुरु जी की फतेह। मेरा पहला सवाल है तुहानू कि तुसी साडे दर्शकां नू जाणू करवाओ कि खेती दे किहड़े किहड़े माडल हुंदे ने। अवतार सिंह जी मैनू सुन पा रहे हो? हाँ जी, हाँ जी, बिल्कुल जी। हाँ जी, तो दस्सो सब तो पहला असीं इह जानने की कोशिश करांगे कि पंजाब दे विच, पंजाब च ही नहीं बल्कि समुचे विश्व दे विच जिहड़ी खेती है वह किन्ने तरीकिआं नाल हुंदी है, ते इहदे च इहदे संबंधी चानणा पाओ। रुपिंदर जी, मुख तौर ते जिहड़ी खेती दे मॉडल ने दो तरह दे ने, इक तां हैगे रसायणिक खेती दा मॉडल, दूजा हैगा जिहड़ा खेती कहांगा मैं तां वैसे कुदरती खेती दा कहा जांदा। जिहड़ा रसायणिक खेती वाला मॉडल आ जीवन के लिए एक गंभीर समस्या के तौर पर उभरिया, जो आप देखा जी हरी क्रांति तो लैके हुण तक जे खेते दरपेश मुश्किल ने आप सारे जाणू हाँ। साडा जिहड़ा हैगा मिट्टी पानी हवा जिहदा के जीवन के नाल सीधा संबंध हुंदा, वह सारे के सारे दूषित होए ने और डे बाय डे दूषित हो रहे हैं। यह जिहड़ा विकास मॉडल आ ये मनुख पक्षी तो आप इन कह नहीं सकते, ये जीवन दे जिहड़ी हैगे ना खतरे उन्होंने उत्ते एक गंभीर जीवन की जी होंद आंभीर एक गंभीर चुनौती है। आपने करना की है कि आप एक एहोजा विकास मॉडल सिर्जना जिहड़ा के मनुख पक्षी भी होवे, कुदरत पक्षी मनुख पक्षी होने के नाल नाल कुदरत पक्षी होवे, साडे जिहड़े कुदरती साधन आ उहनां दा उहनां दी संकोच भी वरतों करदा होवे, जिहड़े कुदरती आफतां ने और मार्केट दा प्रैशर मंडी दा दबाव आ उहनूं सहण दे योग होवे, जिहड़ा सस्ता भी होवे, जिहड़ा आसान भी होवे। जिहड़े गल की उहदे विच हर एक तरह दा गुण होना चाहीदा, इहो जिहा जिहड़ा मॉडल आ उह तां ही विकसित कीता जा सकदा जेकर असीं जिहड़े कुदरती असूल ने जीवन नूं चलाउण लई जेकर आप उन्होंने समझ के उन्होंने अपनी खेती में उतारे, उस वास्ते वख वख जथेबंदियां लगिया हुई ने काम करने वास्ते काम ते कुछ एक मॉडल साढ़े सामने भी आए ने, उन्हां विचों आपां ओह मॉडल जिहड़ा प्रचलित होगा लोगों के किसानों के जिहड़ा सस्ता होगा, जिहड़ा आसान भी होगा, जिहड़ा कुदरती साधनां की संकोच भी वरतों करता होगा, जिहड़ा कुदरती आफतां ते जिहड़ा मंडी दा दबाव उहनूं सहन करन दे योग होगा।
अपनी खेती में उतारन की लोड़ है। एक योजा मॉडल जोड़ा है वो विकसित भी हो चुका है। मैं तो इतने रोकना चाहूंगा जी, इस तो पहला आप अगे चलीए, तुसी गल कीती है कि कुदरत दे असूलां नूं सानूं समझना पएगा। सो मैं चाहूंगा कि इहदे संबंधी सानूं थोड़ी जानकारी दिओ कि कुदरत दे असूलां तों तुसी की समझदे हो, की असूल है कुदरत दे, किस तरीके नाल उहनूं खेती दे विच लागू कीता जा सकदा। हरपिंदर जी, जे आपां जीवन की गल करते हैं तो जीवन नूं आपां तिन्ना हिस्सां च वंडदे हां, बनस्पति जगत, पशु जगत ते सूक्ष्म प्राणी जगत। जिस तरह डॉक्टर आजाद जी ने गल कीती सी कि असीं जिहड़े सूक्ष्म प्राणी दे समुंदर दे विच रह रहे हां, ते जिहड़े हैगे सूक्ष्म प्राणी आ जां जिहड़े तिन जिहड़े तिन दे तिन पार्ट ने जीवन दे, ओह इक दूजे दे पूरक ने, ते ओह कोई भी इंडिपेंडेंट नहीं हैगा। इक जिद्दां इह बनस्पति जगत आ ओह डिपेंड करदा, ओह भी डिपेंड करदा है जिद्दां जिहड़े हैगे सूक्ष्म प्राणी, जिहड़ा पशु जगत आ ओह बनस्पति जगत ते डिपेंड करदा, यानी कि इक साइकल है नेचर दे विच। जिस तरह जे आपां गल करिए जीवन की, जीवन का जिहड़ा आधार आ और जिहड़ा जीवन का आहार आ ओह जिहड़े हैगे आ शुद्ध होने चाहिए है। जीवन का आधार की है? जीवन का आधार है पंज तत्व, जिहड़ा जिन्ने तीन दियां तीन जिहड़ियां वनगियां ने जीवन दियां, बनस्पति जगत, पशु जगत, सूक्ष्म प्राणी जगत। इहदा जिहड़ा आधार है पंज तत्व है, अग्नि, हवा, पानी, धरती ते आकाश। जिहड़ा जिहड़े जीवन के पंज तत्व है उहनां विचों जिहड़े तीन तत्व ने मिट्टी, पानी ते हवा, इहदा जीवन दे नाल जिस तरह के किसी खिते के तत् हो गए उसी तरह का उस खिते का जीवन हो जाएगा। जेकर यह शुद्ध है तो फिर जीवन शुद्ध होगा, यानी कि रोग होगा। जेकर यह अशुद्ध ने, दूषित ने, प्रदूषित ने, तो जो जीवन है वह रोगी होगा। इस करके अपना रोग आ कि जे जीवन के तीन तत् ने स्पैशली उन्होंने जो है शुद्ध करने की जरूरत है, इतने पास योगदान पाने की जरूरत है। जेकर हम आप देखिए जीवन जिदा हम जो पंजां तत्तां दे समेल दे नाल जिस वेले जीवन खुद विच आ जांदा तां उहदा जिहड़ा जीवन काल पूरा करन वास्ते आहार चाहिए, खाना। जिहड़ा खाना है वह अगे की आ, वह अगे जीवनी है। जिस तरह गुरबाणी भी सानूं सिहत करदी है कि जीआं का आहार जी जो करे, यानी कि कहण दा मतलब की आ वी इक दूजे दी भोजन करी आ, कोई शाकाहारी आ, कोई मांसाहारी आ, कोई दोनों चीजा खाई जाता है। एक भोजन कड़ी है, एक जी भोजन कड़ी है, इनू भी शुद्धता प्रवान प्रदान करने की जरूरत है। वो शुद्धता प्रवान किता हो प्रदान किता होगी जेकर जेड़े जीवन के पांच तत्व आ वो सारे सारे शुद्ध हो गए। हम पंजां विचों जेड़े हैगे आ दो तत्व, जिस तरह अग्नि, जिहड़ी अग्नि आ वह भी हुण आपां दूषित करनी शुरू कर ली आ। अग्नि की आ इलैक्ट्रोमैगनैटिक रेडिएशन, हुण आ जिहड़े हैगे टावर लगे ने रिले टावर, टीवी टैलीफोन टावर, उन्हां तों की हो रहा है एक स्पैशल किस्म की जिहड़ी रेडिएशन आ उहनूं मिट करदे आ, ते उहदे नाल की हो रहा कि साडी अग्नि आ उह भी दूषित हो रही है। ते आपां जिहड़े तिन हैगे मिट्टी, पानी, हवा, उह तां आपां सारे जाणदे आ आपां डे बाय डे दूषित कर रहे हां उहनां नूं। इह जिहड़ा रोकण की लोड़ आ, जिस तरह डॉक्टर आजाद जी सानू बार बार ये गल समझाते हैं कि जिहड़ा हैगा जीवन का जेकर आपां जिहड़ी हैगी इहनूं चुनौतियां भी चुनौतियां इस वेले जीवन के उत्ते मंडरा रहीआं नूं जे हल करना तो सानू बैक टू नेचर जाना पऊगा। तो ये बहुत जरूरी है कि असीं जिहड़े जीवन के आधार नूं ते जीवन के आहार नूं शुद्ध करिए। और जिहड़ा शुद्ध किदां होणा वो आपां देखणा होगा। जिहड़ा हैगा विकास मॉडल खेती दा इस वेले जो चल रिहा, खुदकुशियां दा दौर चल रहा,
ਜੇਕਰ ਇਹਨਾਂ ਖੁਦਕੁਸ਼ੀਆਂ ਨੂੰ ਕਿਸਾਨ ਦੀਆਂ ਖੁਦਕੁਸ਼ੀਆਂ ਨੂੰ ਰੋਕਣਾ ਤਾਂ ਸਾਨੂੰ ਇੱਕ ਇਹੋ ਜਿਹਾ ਉਦਾਸ ਮਾਡਲ ਲੱਭਣਾ ਪੈਣਾ, ਡਿਵੈਲਪ ਕਰਨਾ ਪੈਣਾ ਜਿਹੜਾ ਕਿ ਜੀਵਨ ਪੱਖੀ ਵੀ ਹੋਵੇ ਤੇ ਨਾਲੇ ਨਾਲ ਸਾਡਾ ਘੱਟ ਖਰਚੀਲਾ ਹੋਵੇ, ਆਸਾਨ ਹੋਵੇ ਤੇ ਜਿਹੜੇ ਸਾਡੇ ਝਾੜ ਦੇ ਵਿੱਚ ਵੀ ਕੋਈ ਫਰਕ ਨਾ ਪਵੇ, ਇਹੋ ਜਿਹਾ ਜਿਹੜੇ ਕੁਦਰਤੀ ਸਾਧਨਾਂ ਦੀ ਵੀ ਵਰਤ ਕਰਦਾ ਹੋਵੇ, ਇਹੋ ਜਿਹਾ ਮਾਡਲ ਜਿਸ ਵੇਲੇ ਸਾਡੇ ਸਾਹਮਣੇ ਆ ਜਾਏਗਾ ਤਾਂ ਉਹ ਦਿਨ ਦੂਰ ਨਹੀਂ ਵੀ ਜਿਸ ਵੇਲੇ ਸਾਡਾ ਵਾਤਾਵਰਨ ਵੀ ਸਹੀ ਹੋ ਜਾਏਗਾ, ਜਿਹੜਾ ਕਿਸਾਨ ਆ ਆਰਥਿਕ ਪੱਖੋਂ ਮਜ਼ਬੂਤ ਬਣੂਗਾ ਤੇ ਬਾਕੀ ਜਿਹੜਾ ਹੈਗਾ ਜੀਵਨ ਦਾ ਜਿਹੜਾ ਆਹਾਰ ਆ ਆਪਾਂ ਤਿਆਰ ਕਰਨਾ ਉਹ ਵੀ ਸਾਰਾ ਸ਼ੁੱਧ ਹੋਜੂਗਾ। ਜੇਕਰ ਹੁਣ ਆਪਾਂ ਮੌਜੂਦਾ ਵਿਕਾਸ ਮਾਡਲ ਦੀ ਤਾਂ ਇਹਦੇ ਵਿੱਚ ਕੀ ਆ ਵੀ ਆਪਾਂ ਜਿਹੜਾ ਕੁਦਰਤੀ ਵਰਤਾਰਾ ਆ ਭੋਜਨ ਤਿਆਰ ਕਰਨ ਦਾ, ਕਿਉਂਕਿ ਜਿਹੜੀ ਕੁਦਰਤ ਆ ਉਹ ਨਿਯਮਬੱਧ ਆ ਤੇ ਉਸ ਨਿਯਮ ਨੂੰ ਕਦੇ ਤੋੜਦੀ ਨੀ ਹੈਗੀ, ਇੱਕ ਮਰਿਆਦਾ ਦਾ ਪਾਲਣ ਕਰਦੀ ਆ, ਉਸ ਮਰਿਆਦਾ ਨੂੰ ਕਦੇ ਭੰਗ ਨੀ ਕਰਦੀ। ਹੁਣ ਜਿਹੜਾ ਸਾਡਾ ਆਹਾਰ ਆ ਜੀਵਨ ਦਾ ਉਹ ਇੱਕ ਮਰਿਆਦਾ ਦੇ ਤਹਿਤ ਤਿਆਰ ਹੁੰਦਾ, ਇੱਕ ਉਹਦੇ ਕੋਈ ਨਿਯਮ ਆ, ਜਿਸ ਵੇਲੇ ਆਪਾਂ ਉਹਨਾਂ ਨਿਯਮਾਂ ਕੁਦਰਤੀ ਨਿਯਮਾਂ ਦੇ ਵਿੱਚ ਦਖਲ ਅੰਦਾਜ਼ੀ ਕਰਾਂਗੇ ਤਾਂ ਜਿਹੜਾ ਸਾਡਾ ਜਿਹੜੇ ਨਿਯਮ ਆ ਉਹਨਾਂ ਕੁਦਰਤੀ ਜੋ ਅਸੂਲ ਨੇ ਭੋਜਨ ਤਿਆਰ ਕਰਨ ਦੇ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਹੋਣ ਕਰਕੇ ਉਹ ਜਿਹੜਾ ਭੋਜਨ ਤਿਆਰ ਹੋਊਗਾ ਜੋ ਸਾਨੂੰ ਦਿਸਦਾ ਵੀ ਸਾਡੇ ਸਾਹਮਣੇ ਕਣਕ ਆ ਮੱਕੀ ਆ ਕੁਛ ਵੀ ਹੈਗਾ ਤਾਂ ਉਹਦੇ ਵਿੱਚ ਕੀ ਹੋਊਗਾ ਕਿ ਜੋ ਨੇਚਰ ਨੇ ਆਪਣੇ ਅਸੂਲ ਦੇ ਮੁਤਾਬਕ ਤਿਆਰ ਕਰਨਾ ਸੀ, ਜੋ ਸਾਡੀ ਬੋਡੀ ਲਈ ਚਾਹੀਦਾ ਕੰਜ਼ਿਊਮਰ ਦੀ ਜਿਹੜਾ ਹੈਗਾ ਖਪਤਕਾਰ ਦੀ ਬੋਡੀ ਲਈ ਚਾਹੀਦਾ, ਜਿਹੜਾ ਖਪਤਕਾਰੀ ਜੀਵਨ ਆ ਉਹਦੇ ਲਈ ਚਾਹੀਦਾ, ਉਹਦੇ ਵਿੱਚ ਉਹ ਪੈਦਾ ਨੀ ਹੋਣਾ। ਇਸ ਕਰਕੇ ਇਹਦੇ ਵਿੱਚ ਕੀ ਹੁੰਦਾ ਵੀ ਹਿਡਨ ਹੰਕਰ ਜਿਹੜੀ ਆ ਲੋਕਮੀ ਭੁੱਖ ਉਹ ਪੈਦਾ ਹੁੰਦੀ ਆ, ਵੀ ਲੋਕਮੀ ਭੁੱਖ ਆ ਤੇ ਉਹ ਰੋਗਾਂ ਦੇ ਤੌਰ ਤੇ ਸਾਡੇ ਸਾਹਮਣੇ ਜਾਲ ਹੁੰਦੀ ਆ ਤੇ ਸਾਨੂੰ ਗੰਭੀਰ ਜਿਹੜੇ ਰੋਗ ਆ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਆਪਾਂ ਜਿਹੜਾ ਹੈਗਾ ਇਹ ਰਸਾਇਣਿਕ ਖੇਤੀ ਦਾ ਮਾਡਲ ਆ ਇਹਨੂੰ ਨਕਾਰ ਕੇ ਆਪਾਂ ਜਿਹੜੇ ਕੁਦਰਤੀ ਜੋ ਅਸੂਲ ਆ ਖਾਣਾ ਤਿਆਰ ਕਰਦੇ ਉਹਨਾਂ ਦੇ ਮੁਤਾਬਕ ਆਪਾਂ ਜਿਹੜਾ ਜੇ ਆਹਾਰ ਤਿਆਰ ਮੈਂ ਤੁਹਾਨੂੰ ਇੱਥੇ ਰੋਕਣਾ ਚਾਹੂੰਗਾ ਜੀ। ਤੁਸੀਂ ਗੱਲ ਕੀਤੀ ਹੈ ਕਿ ਖੇਤੀ ਦੇ ਕੁਝ ਕੁਦਰਤੀ ਅਸੂਲ ਨੇ ਜਾਂ ਜੀਵਾਂ ਦੇ ਖਾਣਾ ਤਿਆਰ ਕਰਨ ਦੇ ਕੁਝ ਕੁਦਰਤੀ ਅਸੂਲ ਨੇ, ਸੋ ਉਹ ਕੁਦਰਤੀ ਅਸੂਲ ਤੁਸੀਂ ਕੀ ਸਮਝਦੇ ਹੋ, ਕਿਹੜੇ ਕਿਹੜੇ ਨੇ, ਉਹਨਾਂ ਦੇ ਬਾਰੇ ਸਾਨੂੰ ਜ਼ਰੂਰ ਜਾਣਨਾ ਪਾਓ ਕਿ ਕੁਦਰਤੀ ਅਸੂਲ ਉਹ ਕਿਹੜੇ ਕਿਹੜੇ ਨੇ ਖਾਣਾ ਤਿਆਰ ਕਰਦੇ ਅਜਿਹੇ, ਕਿਉਂਕਿ ਅੱਜ ਤੱਕ ਇਹ ਸਾਡੇ ਵਾਸਤੇ ਵੀ ਨਵਾਂ ਵਿਸ਼ਾ ਨਵਾਂ ਸ਼ਬਦ ਹੈ ਕਿ ਕੁਦਰਤ ਨੇ ਵੀ ਖਾਣਾ ਤਿਆਰ ਕਰਨ ਦੇ ਕੁਝ ਅਸੂਲ ਬਣਾਏ ਨੇ, ਉਹਦੇ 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 ਸੰਬੰਧੀ ਕਿ ਅਸੀਂ ਪਾਣੀ ਕਿਸ ਤਰ੍ਹਾਂ ਲੈ ਰਹੇ ਹਾਂ, ਅਸੀਂ ਖਾਣਾ ਕਿਸ ਤਰ੍ਹਾਂ ਲੈ ਰਹੇ ਹਾਂ, ਅਸੀਂ ਧੁੱਪ ਕਿਸ ਤਰ੍ਹਾਂ ਲੈ ਰਹੇ ਹਾਂ, ਉਹ ਕਿਸ ਕਿਸ ਤਰ੍ਹਾਂ ਦੇ ਕੁਦਰਤ ਨੇ ਅਸੂਲ ਬਣਾਏ ਨੇ ਤੇ ਸਾਨੂੰ ਕਿਸ ਕਿਸ ਤਰ੍ਹਾਂ ਫੈਸਿਲੀਟੇਟ ਕੀਤਾ, ਇਹਦੇ ਬਾਰੇ ਜਾਣਨਾ ਜ਼ਰੂਰ ਪਾਇਆ ਜੀ। ਸਾਨੂੰ ਜਿਹੜੀ ਸਾਰੀ ਸੇਧ ਆ ਇਹ ਅਸਲ ਵਿੱਚ ਧਾਰਮਿਕ ਗ੍ਰੰਥਾਂ ਤੋਂ ਮਿਲਦੀ ਆ, ਸਪੈਸ਼ਲੀ ਗੁਰਬਾਣੀ ਤੋਂ। ਜਿਸ ਤਰ੍ਹਾਂ ਜੀਵਨ ਦੀ ਉਤਪਤੀ ਬਾਰੇ ਗੁਰਬਾਣੀ ਵਿੱਚ ਇਹ ਅੰਕਿਤ ਆ ਕਿ ਪੰਜ ਤੱਤ ਕਰ ਤੋਂ ਸਿਸਵ ਸਜੀ ਸੇਵਾ ਕਰਿਓ ਜੇ ਕੁਛ ਕੀਤਾ ਹੋਵੇ, ਕਿ ਜੀਵਨ ਜਿਹੜਾ ਉਹ ਪੰਜਾਂ ਤੱਤਾਂ ਦਾ ਬਣਿਆ ਆ, ਚਾਹੇ ਉਹ ਬਨਸਪਤੀ ਜਗਤ ਆ, ਚਾਹੇ ਉਹ ਪਸ਼ੂ ਜਗਤ ਆ, ਚਾਹੇ ਉਹ ਸੂਖਮ ਪ੍ਰਾਣੀ ਜਗਤ ਆ, ਤੇ ਜਿਹੜੇ ਇਹ ਤਿੰਨ ਵੰਨਗੀਆਂ ਨੇ ਜੀਵਨ ਦੀਆਂ, ਪ੍ਰੋਡਿਊਸਰਸ ਕੰਜ਼ਿਊਮਰਸ ਡੀਕੰਪੋਜ਼ਰ, ਇਹ ਇੱਕ ਦੂਜੇ ਉੱਤੇ ਡਿਪੈਂਡੈਂਟ ਆ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਪਸ਼ੂ ਜਗਤ ਦੇ ਵਿੱਚ ਕੀ ਹੋ ਰਿਹਾ, ਇਹ ਕੋਈ ਤਾਂ ਸਾਕਾਹਾਰੀ ਆ, ਜਿੱਦਾਂ ਇਹ ਗਾਂ ਮੱਝ ਬੱਕਰੀ ਭੇਡ ਵਗੈਰਾ, ਕੁਛ ਮਾਸਾਹਾਰੀ ਆ, ਸ਼ੇਰ ਮਘੇਲੇ ਵਗੈਰਾ ਹੋ ਗਿਆ, ਤੇ ਕੁਛ ਨੇ ਦੋਨੇ ਚੀਜ਼ਾਂ ਖਾਈ ਜਾਂਦੇ ਆ। ਕੀ ਕਹਿਣ ਦਾ ਮਤਲਬ ਕੀ ਆ ਵੀ ਇੱਕ ਦੂਜੇ ਦਾ ਇਹ ਭੋਜਨ ਕੜੀ ਆ, ਜਿਸ ਤਰ੍ਹਾਂ ਗੁਰਬਾਣੀ ਸਾਨੂੰ ਸੇਧ ਕਰਦੀ ਆ ਵੀ ਜੀਆਂ ਕਾ ਆਹਾਰ ਦੀ ਖਾਣਾ ਇਹੋ ਕਰੇ, ਇੱਕ ਦੂਜੇ ਦੀ ਭੋਜਨ ਕੜੀ ਆ। ਤੇ ਜਿਹੜਾ ਹੁਣ ਭੋਜਨ ਤਿਆਰ ਹੁੰਦਾ ਜਾਂ ਜੀਵਨ ਦੀ ਉਤਪਤੀ ਜਿਹੜੀ ਹੁੰਦੀ ਆ ਉਹ ਪੰਜਾਂ ਤੱਤਾਂ ਤੋਂ ਹੁੰਦੀ ਆ, ਤੇ ਜੇਕਰ ਹੁਣ ਆਪਾਂ ਬਨਸਪਤੀ ਦੀ ਗੱਲ ਕਰੀਏ, ਜਿਹੜਾ ਜਿੱਦਾਂ ਹੁਣ ਆਪਾਂ ਕਿਸਾਨ ਆ, ਜਿਹੜਾ ਸਾਡਾ ਸੰਬੰਧ ਆ ਉਹ ਬਨਸਪਤੀ ਦੇ ਨਾਲ ਆ, ਜਿਹੜੀ ਬਨਸਪਤੀ ਆ ਉਹਦਾ ਸੰਬੰਧ ਜੀਵਨ ਦੇ ਨਾਲ ਆ, ਤੇ ਜਿਹੜਾ ਜੀਵਨ ਆ ਉਹਦਾ ਆਧਾਰ ਕੀ ਆ, ਪੰਜ ਤੱਤ, ਅਗਨੀ, ਹਵਾ, ਪਾਣੀ, ਧਰਤੀ ਤੇ ਆਕਾਸ਼। ਜਿਸ ਵੇਲੇ ਆਪਾਂ ਕਿਸਾਨੀ ਦੀ ਗੱਲ ਕਰਨੀ ਹੈ ਤਾਂ ਆ ਜਿਹੜੇ ਕਿਸਾਨੀ ਦਾ ਸੰਬੰਧ ਬਨਸਪਤੀ ਨਾਲ ਆ, ਬਨਸਪਤੀ ਦਾ ਸੰਬੰਧ ਜੀਵਨ ਦੇ ਨਾਲ ਆ, ਤੇ ਜਦੋਂ ਆਪਾਂ ਖੇਤੀ ਦੀ ਗੱਲ ਕਰਨੀ ਆ ਤਾਂ ਜਿਹੜੇ ਜੀਵਨ ਦੇ ਪੰਜ ਤੱਤ ਨੇ ਉਹਨਾਂ ਵਿੱਚੋਂ ਤਿੰਨਾਂ ਤੱਤਾਂ ਬਾਰੇ ਆਪਾਂ ਨੂੰ ਜਾਂ ਕਿਸਾਨ ਨੂੰ ਕੁਛ ਵੀ ਸੋਚਣ ਦੀ ਲੋੜ ਨਹੀਂ। ਉਹ ਕਿਹੜੇ ਕਿਹੜੇ ਨੇ, ਅਗਨੀ, ਹਮੇਸ਼ਾ ਹੀ ਜਿਹੜੀ ਅਗਨੀ ਆ ਉਹ ਸੂਰਜ ਤੋਂ ਮਿਲਣੀ ਆ। ਜੇ ਕੋਈ ਐਗਰੀਕਲਚਰ ਸਾਇੰਟਿਸਟ ਜਾਂ ਕੋਈ ਕਿਸਾਨ ਇਹ ਗੱਲ ਕਹੇ ਕਿ ਅਸੀਂ ਆਪਣੀਆਂ ਫਸਲਾਂ ਨੂੰ ਅੱਗ ਬਾਲ ਕੇ ਅਗਨੀ ਦੇ ਲਵਾਂਗੇ, ਇਹ ਕਦੇ ਪੋਸੀਬਲ ਨਹੀਂ, ਨੈਵਰ ਪੋਸੀਬਲ। ਉਸੇ ਤਰ੍ਹਾਂ ਆ ਜਾਂਦੀ ਆ ਹਵਾ। ਜੇ ਕੋਈ ਐਗਰੀਕਲਚਰ ਸਾਇੰਟਿਸਟ ਜਾਂ ਜਿਹੜੇ ਅਸੀਂ ਕਿਸਾਨ ਆ ਇਹ ਕਹੀਏ ਕਿ ਅਸੀਂ ਆਪਣੀਆਂ ਫਸਲਾਂ ਨੂੰ ਸਿਲੰਡਰਾਂ ਚ ਭਰ ਕੇ ਕਾਰਬਨ ਡਾਈਆਕਸਾਈਡ ਜਾਂ ਆਕਸੀਜਨ ਦੇ ਲਵਾਂਗੇ,
ਨੈਵਰ ਪੋਸੀਬਲ ਕਦੇ ਨੀ ਹੋਣਾ ਹੈਗਾ। ਉਹ ਤੋਂ ਬਾਅਦ ਅੱਗੇ ਆ ਜਾਂਦੀ ਹੈਗੀ ਆ ਭੂਮੀ ਧਰਤੀ। ਧਰਤੀ ਨੂੰ ਆਪਾਂ ਕਹਿੰਦੇ ਹਾਂ ਧਰਤੀ ਮਾਤਾ। ਧਰਤੀ ਮਾਤਾ ਕਿਉਂ ਕਹਿੰਦੇ ਆ? ਕਿਉਂਕਿ ਪੂਰਨ ਪਾਲਣ ਹਾਰ ਆ, ਸਾਰਿਆਂ ਦਾ ਪੋਸ਼ਣ ਕਰਦੀ ਆ, ਸਭ ਕੁਛ ਇੱਥੋਂ ਨਿਕਲਣਾ, ਫਿਰ ਹੀ ਸੰਸਾਰ ਨੇ ਅੱਗੇ ਚੱਲਣਾ। ਜਿਸ ਤਰ੍ਹਾਂ ਡਾਕਟਰ ਆਜ਼ਾਦ ਜੀ ਨੇ ਗੱਲ ਕੀਤੀ ਸੀ ਕਿ ਇੱਕ ਲੈਕਚਰ ਦੇ ਵਿੱਚ ਜਿਹੜੀ ਕਿਹੜਾ ਹੈਗਾ ਸਰਮਾਇਆ, ਉਹ ਦੋ ਤਰ੍ਹਾਂ ਪੈਦਾ ਹੁੰਦਾ, ਇੱਕ ਮਨੁੱਖੀ ਕਿਰਤ ਤੇ ਦੂਜਾ ਧਰਤੀ ਦੇ ਵਿੱਚੋਂ, ਧਰਤੀ ਮਾਤਾ ਦੇ ਵਿੱਚੋਂ। ਜਿਹੜਾ ਸੰਸਾਰ ਨੇ ਉਸ ਵਕਤ ਅੱਗੇ ਚੱਲਣਾ ਜਿਸ ਵੇਲੇ ਯਾਨੀ ਕਿ ਧਰਤੀ ਵਿੱਚੋਂ ਸਭ ਕੁਛ ਨਿਕਲਣਾ। ਤੇ ਇਹਦੇ ਜੇ ਆਪਾਂ ਖੇਤੀ ਦੀ ਗੱਲ ਕਰਦੇ ਹਾਂ, ਬਨਸਪਤੀ ਦੀ ਗੱਲ ਕਰਦੇ ਹਾਂ, ਇਹ ਜਿਹੜੀ ਧਰਤੀ ਮਾਤਾ ਇਹਦੇ ਵਿੱਚੋਂ ਸਭ ਕੁਛ ਮੌਜੂਦ ਆ ਜੋ ਸਾਡੀਆਂ ਫਸਲਾਂ ਨੂੰ ਚਾਹੀਦਾ, ਸਾਡੀਆਂ ਫਸਲਾਂ ਨੂੰ ਵੀ ਚਾਹੀਦਾ। ਇੱਕ ਤਾਂ ਪੌਸ਼ਕ ਤੱਤ ਚਾਹੀਦੇ ਆ, ਦੂਜਾ ਚਾਹੀਦਾ ਹੈਗਾ ਮੱਲਵ ਜਾਂ ਔਰਗੈਨਿਕ ਮੈਟਰ, ਜਿਹੜਾ ਹੈਗਾ ਪੌਸ਼ਕ ਤੱਤ ਉਹ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਨਾ ਪੌਦਾ ਜਾਂ ਬਨਸਪਤੀ ਆ ਉਹਦੇ ਵਾਧੇ ਵਾਸਤੇ ਪਹਿਲਾਂ ਸੋਲਾਂ ਕਹਿੰਦੇ ਸੀ, ਹੁਣ ਇੱਕ ਹੋਰ ਐਡ ਕੀਤਾ ਸਤਾਰਵਾਂ ਸਿਲੀਕੋਨ। ਤੇ ਜਿਹੜੇ ਹੈਗੇ ਆ ਜ਼ਮੀਨ ਦੇ ਵਿੱਚ 18 ਹੁੰਦੇ ਆ। ਤੇ ਜਿਹੜਾ ਹੈਗਾ ਮੱਲੜ, ਮੱਲੜ ਕਿੱਥੋਂ ਆਉਣਾ? ਉਹ ਬਨਸਪਤੀ ਜਾਗਰ ਦੀ ਰਹਿਣ ਕੁਛ ਉਹਦੇ ਮਲਮੂਤਰ ਤੋਂ। ਤੇ ਇਹ ਜਿਹੜੇ ਹੈਗੇ ਆ ਸਭ ਕੁਛ ਮੌਜੂਦ ਆ, ਪਰ ਹੈਗਾ ਉਹ ਕੱਚੀ ਅਵਸਥਾ ਵਿੱਚ ਜਾਂ ਰਾ ਫਾਰਮ ਵਿੱਚ। ਰਾ ਫਾਰਮ ਜਾਂ ਕੱਚੀ ਅਵਸਥਾ ਕਿਸ ਤਰ੍ਹਾਂ? ਜਿਸ ਤਰ੍ਹਾਂ ਆਪਾਂ ਆਪਣੇ ਘਰ ਦੇ ਵਿੱਚ ਬੈਠੇ ਹੋਈਏ, ਆਪਣੇ ਘਰ ਦੀ ਰਸੋਈ ਆ, ਉਹਦੇ ਵਿੱਚ ਆਟਾ, ਲੂਣ, ਤੇਲ, ਦਾਲ, ਖੰਡ ਸਾਰਾ ਕੁਛ ਪਿਆ, ਪਰ ਸਾਨੂੰ ਉਹ ਬਣਾਉਣਾ ਨੀ ਆਉਂਦਾ। ਜੇਕਰ ਸਾਨੂੰ ਉਹ ਬਣਾਉਣਾ ਨਹੀਂ ਆਉਂਦਾ ਤਾਂ ਸਾਡੇ ਕਿਸ ਕੰਮ ਆ? ਭੁੱਖੇ ਬੈਠੇ ਰਹੋਗੇ ਕਦ ਤੱਕ? ਜਦ ਤੱਕ ਕੋਈ ਰਸੋਈਆ ਨਹੀਂ ਆਉਂਦਾ, ਕੋਈ ਲਾਗਰੀ ਆਊਗਾ ਬਣਾ ਕੇ ਦੇਊਗਾ, ਫਿਰ ਆਪਾਂ ਖਾ ਪਾਵਾਂਗੇ। ਦੂਜੀ ਆਪਸ਼ਨ ਕੀ ਆ? ਹੋਟਲ ਤੋਂ ਮੰਗਵਾ ਕੇ ਖਾਵਾਂ। ਹੁਣ ਇਹਦੇ ਵਿੱਚ ਉਹ ਸਾਰਾ ਕੁਛ ਮੌਜੂਦ ਆ, ਪਰ ਬਣਾਉਣ ਵਾਸਤੇ ਰਸੋਈਏ ਚਾਹੀਦੇ ਆ। ਹੁਣ ਜਿਹੜੀ ਧਰਤੀ ਮਾਤਾ ਉਹਦੇ ਵਿੱਚ ਰਸੋਈਏ ਹੈਗੇ ਆ, ਜਿਹਨੂੰ ਆਪਾਂ ਮਾਈਕਰੋ ਔਰਗੈਨਿਜ਼ਮ ਕਹਿੰਦੇ ਹਾਂ, ਮਾਈਕਰੋ ਫਲੋਰਾ। ਜਿਹੜੇ ਮਾਈਕਰੋ ਔਰਗੈਨਿਜ਼ਮ ਇਹ ਕਿੰਨੇ ਨੇ? 1 ਗ੍ਰਾਮ ਆਪਾਂ ਮਿੱਟੀ ਲੈਣੀ ਆ, 10 ਗ੍ਰਾਮ ਦਾ ਤੋਲਾ ਹੁੰਦਾ ਨਾ, 1 ਗ੍ਰਾਮ ਮਿੱਟੀ ਲੈਣੀ ਆ। 1 ਗ੍ਰਾਮ ਮਿੱਟੀ ਦੇ ਵਿੱਚ ਇਹਨਾਂ ਦੀ ਜਿਹੜੀ ਗਿਣਤੀ ਆ ਉਹ 3 ਕਰੋੜ ਤੋਂ ਲੈ ਕੇ 3 ਅਰਬ ਤੱਕ ਆ। ਜਿਹੜੇ ਅਰੋਬਿਕ ਆ ਉਹਨਾਂ ਨੂੰ ਕੰਮ ਕਰਨ ਵਾਸਤੇ ਧੁੱਪ ਚਾਹੀਦੀ ਆ, ਨਾ ਚਾਹੀਦੀ ਹੈਗੀ ਆ ਹਵਾ ਜਾਂ ਆਕਸੀਜਨ। ਜਿਹੜੇ ਐਨਅਰੋਬਿਕ ਆ ਉਹ ਹਨੇਰੇ ਵਿੱਚ ਵੀ ਕੰਮ ਕਰ ਸਕਦੇ ਆ, ਤੇ ਇਹਦੀ ਐਬਸੈਂਸ ਆਫ ਆਕਸੀਜਨ ਵੀ ਕੰਮ ਕਰ ਸਕਦੇ ਆ। ਇਹ ਹੈਗੇ ਆ ਫਸਲਾਂ ਦੇ ਰਸੋਈਏ, ਡੀਕੰਪੋਜ਼ਰਸ। ਇਹਨਾਂ ਨੇ ਕੀ ਕਰਨਾ? ਪਸ਼ੂ ਜਗਤ ਤੇ ਬਨਸਪਤੀ ਜਗਤ ਤੋਂ ਰਹਿੰਦ ਖੂੰਹਦ ਆ। ਨੇਚਰ ਨੇ ਇੱਕ ਸਾਈਕਲ ਬਣਾਇਆ ਹੋਇਆ, ਉਹ ਸਾਈਕਲ ਚੱਲਦਾ। ਜਿਸ ਤਰ੍ਹਾਂ ਡਾਕਟਰ ਆਪਣੇ ਆਜ਼ਾਦ ਜੀ ਨੇ ਗੱਲ ਵੀ ਕੀਤੀ ਸੀਗੀ, ਜਿਹੜੇ ਨੈਚੁਰਲ ਸੋਰਸਿਸ ਆ ਜਿੰਨੇ ਹੈਗੇ ਆ ਉਹ ਕਦੇ ਘਟਦੇ ਵਧਦੇ ਨੀ ਹੈਗੇ। ਜਿੱਦਾਂ ਪਾਣੀ ਦੀ ਗੱਲ ਕੀਤੀ ਸੀ ਉਹਨਾਂ ਨੇ, ਵੀ ਕਰੋੜਾਂ ਸਾਲਾਂ ਤੋਂ ਜਿਹੜਾ ਜਿੰਨਾ ਪਾਣੀ ਸੀ ਆਪਣੀ ਧਰਤੀ ਦੇ ਉੱਤੇ ਉਨਾ ਅੱਜ ਵੀ ਉਨਾ ਮਿਲ ਗਿਆ। ਇਹ ਕੀ ਆ? ਸਾਈਕਲ ਆ। ਉਹ ਸਾਈਕਲ ਦੇ ਵਿੱਚ ਜਾਣੀ ਕਿ ਸਾਰਾ ਵਰਤਾਰਾ ਚੱਲਦਾ ਰਹਿੰਦਾ। ਇਸ ਤਰ੍ਹਾਂ ਜੀਵਨ ਦੇ ਲਈ ਵੀ ਇੱਕ ਸਾਈਕਲ ਆ, ਇਹਦੇ ਵਿੱਚ ਵੀ ਕੋਈ ਬਾਹਰ ਘਾਟ ਨਹੀਂ ਹੁੰਦੀ ਹੈਗੀ। ਜੋ ਪਹਿਲਾਂ ਆਇਆ ਉਹੀ ਜਾਣੀ ਕਿ ਚੱਲਦਾ ਜਾਂਦਾ, ਉਹਦੇ ਵਿੱਚ ਹੀ ਫਿਰ ਜੀਵਨ ਪਨਪਦਾ। ਜੀਵਨ ਪਨਪ ਤੋਂ ਬਾਅਦ ਜਦੋਂ ਆਪਣਾ ਲਾਈਫ ਸਾਈਕਲ ਪੂਰਾ ਕਰਦਾ ਤਾਂ ਉਹ ਉਸੇ ਤੱਤਾਂ ਦੇ ਵਿੱਚ ਸਮਾ ਜਾਂਦਾ। ਤੇ ਹੁਣ ਜਿਹੜੇ ਹੈਗੇ ਆ ਫਸਲਾਂ ਦੇ ਰਸੋਈਏ, ਉਹਨਾਂ ਦਾ ਕੰਮ ਕੀ ਆ? ਦਿਨ ਦਿਨ ਰਾਤ ਭੋਜਨ ਤਿਆਰ ਕਰਨਾ। ਉਹਨਾਂ ਨੇ ਕਿਹੜੇ ਵਾਸਤੇ? ਫਸਲਾਂ ਲਈ ਜਾਂ ਬਨਸਪਤੀ ਵਾਸਤੇ। ਇਹਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਆ। ਇਹ ਆਪਾਂ ਬਚਾਣੇ ਕਿਤਾ ਇਹ ਆਪਾਂ ਦੇਖਣਾ। ਹੁਣ 3 ਤੱਕ ਹੋ ਗਿਆ ਜੀਵਨ ਦੇ, ਜਿਹਨਾਂ ਬਾਰੇ ਕਿਸਾਨ ਨੂੰ ਸੋਚਣ ਦੀ ਕੋਈ ਵੀ ਲੋੜ ਨਹੀਂ। ਜੇਕਰ ਇਹ ਥੈਲਿਆਂ ਵਿੱਚ ਜਾਂ ਬੋਰਿਆਂ ਵਿੱਚ ਪੈਕ ਹੋ ਜਾਂਦੇ ਹੁੰਦੇ ਤਾਂ ਇਹ ਵੀ ਸਾਨੂੰ ਬਹੁਤ ਮਹਿੰਗੇ ਮਿਲਿਆ ਕਰਦੇ ਸੀਗੇ। ਹੁਣ ਆਪਾਂ ਇਹ ਬਚਾਣੇ ਕਿਤਾ ਆ। ਹੁਣ ਜਿਹੜੇ 3 ਤੱਤ ਹੋ ਗਿਆ, 3 ਤੱਤਾਂ ਬਾਰੇ ਸੋਚਣ ਦੀ ਕੋਈ ਲੋੜ ਨਹੀਂ ਕਿਸਾਨ ਨੂੰ। ਹੁਣ ਆਪਾਂ ਆਉਣੇ 4th ਤੱਤ ਪਾਣੀ ਤੇ। ਜਿਸ ਵੇਲੇ ਅਸੀਂ ਕਿਸਾਨ ਕੈਂਪਾਂ ਦੇ ਵਿੱਚ ਜਾ ਕੇ ਲੋਕਾਂ ਕਿਸਾਨਾਂ ਨੂੰ ਇਸ ਤਕਨੀਕ ਦੇ ਬਾਰੇ ਅਵੇਅਰ ਕਰਦੇ ਹਾਂ, ਜਾਗਰੂਕਤਾ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉੱਥੇ ਕਿਸਾਨਾਂ ਨੂੰ ਇੱਕ ਅਸੀਂ ਕੁਐਸਚਨ ਪੁੱਟ ਕਰਦੇ ਹਾਂ, ਬਈ ਤੁਸੀਂ ਜਿਹੜਾ ਪਾਣੀ ਆ ਆਪਣੀਆਂ ਫਸਲਾਂ ਵਾਸਤੇ ਕਿੱਥੋਂ ਲੈਂਦੇ ਆ? ਤਾਂ ਬਹੁਤੇ ਕਿਸਾਨਾਂ ਦਾ ਜਵਾਬ ਪਤਾ ਕੀ ਹੁੰਦਾ? ਉਹ ਕਹਿੰਦੇ ਆ ਵੀ ਜ਼ਮੀਨ ਚੋਂ। ਜਿਹੜੀ ਜ਼ਮੀਨ ਵਾਲੀ ਗੱਲ ਆ ਹਰਪਿੰਦਰ ਦੀ, ਇਹ ਬਿਲਕੁਲ ਗਲਤ ਆ। ਜਿਹੜਾ ਜੀਵਨ ਵਾਸਤੇ ਪਾਣੀ ਆਉਣਾ ਉਹ ਹਮੇਸ਼ਾ ਹੀ ਉੱਪਰੋਂ ਆਉਣਾ, ਚਾਹੇ ਉਹ ਤੇਲ ਪੈਂਦੀ ਆ, ਚਾਹੇ ਉਹ ਮੀਂਹ ਪੈਂਦਾ, ਚਾਹੇ ਉਹ ਨਦੀਆਂ ਦਰਿਆਵਾਂ ਦਾ ਪਾਣੀ ਆ। ਯਾਨੀ ਕਿ ਜੀਵਨ ਲਈ ਜਿਹੜਾ ਪਾਣੀ ਕੁਦਰਤ ਨੇ ਦਿੱਤਾ ਉੱਪਰਲਾ ਪਾਣੀ ਆ। ਜਿਹੜਾ ਜੀਵਨ ਵਾਸਤੇ ਪਾਣੀ ਆ ਉਹ ਧਰਤੀ ਦੇ ਵਿੱਚੋਂ ਨਹੀਂ ਲਿਆ ਜਾਣਾ ਚਾਹੀਦਾ, ਉਹ ਉਹ ਉੱਪਰੋਂ ਵਾਤਾਵਰਨ ਚ ਆਉਣਾ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਜੇ ਆਪਾਂ ਹੁਣ ਜ਼ਮੀਨ ਦੀ ਗੱਲ ਕਰਦੇ ਹਾਂ ਤਾਂ ਇਹਦੇ ਨੂੰ ਸਾਡੇ ਕੋਲ ਟੈਕਨੋਲੋਜੀ ਹੈਗੀ ਆ, ਅਸੀਂ ਕੱਢ ਰਹੇ ਹਾਂ ਥੱਲਿਓ ਪਾਣੀ, ਅੱਜ ਤੋਂ 100 ਸਾਲ ਪਿੱਛੇ ਜਾਈਏ ਜਾਂ ਉਹ ਤੋਂ ਪਿੱਛੇ ਚੱਲ ਜਾਈਏ, ਜੀਵਨ ਤਾਂ ਚੱਲਦੇ ਆ ਨਾ, ਜਿਹੜਾ ਹੈਗਾ ਜੀਵਨ ਲਈ ਪਾਣੀ ਆ ਨਾ ਉਹ ਹਮੇਸ਼ਾ ਉੱਪਰੋਂ ਆਉਣਾ। ਹੁਣ ਜਿਸ ਵੇਲੇ ਮੀਂਹ ਪੈਂਦਾ ਉਸ ਵੇਲੇ ਪਾਣੀ ਆ ਕੇ ਜ਼ਮੀਨ ਤੇ ਡਿੱਗ ਪੈਂਦਾ, ਪਾਣੀ ਇੱਕਦਮ ਥੱਲੇ ਉਹਦੀ ਸੀਪੇਜ ਹੋਈ ਆ ਜੋ ਜ਼ਮੀਨ ਵਿੱਚ ਜੀਰ ਜਾਂਦਾ। ਜੇਕਰ ਮੀਂਹ ਜ਼ਿਆਦਾ ਪੈਂਦਾ ਤਾਂ ਨੀਵੇਂ ਥਾਂ ਹੋ ਕੇ ਨਦੀਆਂ ਦਰਿਆਵਾਂ ਰਾਹੀਂ ਹੋ ਕੇ ਉਹਨੇ ਆਪਣੇ ਮੂਲ ਸਮੇਂ ਸਮੁੰਦਰ ਜਾਣਾ, ਕੁਛ ਪਾਣੀ ਇਵੈਪੋਰੇਟ ਹੋ ਕੇ ਬਾਸ਼ਪੀਕਰਨ ਹੋ ਕੇ ਫਿਰ ਉੱਪਰ ਚੱਲ ਜਾਂਦਾ। ਇੱਥੇ ਕੀ ਹੋਇਆ ਤੇ ਕਾਦਰ ਕਹਿ ਲਓ, ਕ੍ਰੀਏਟਰ ਕਹਿ ਲਓ, ਪਰਮਾਤਮਾ ਕਹਿ ਲਓ, ਉਹਨੇ ਪਾਣੀ ਨੂੰ ਸਾਡੀ ਪਹੁੰਚ ਤੋਂ ਦੂਰ ਕਰ ਦਿੱਤਾ। ਕੁਛ ਪਾਣੀ ਜ਼ਮੀਨ ਚਲ ਗਿਆ, ਕੁਛ ਸਮੁੰਦਰ ਚ ਗਿਆ, ਕੁਛ ਉੱਪਰ ਗਿਆ। ਜਿਹੜਾ ਜੇਕਰ ਪਾਣੀ ਸਾਡੀ ਪਹੁੰਚ ਤੋਂ ਕਾਦਰ ਨੇ ਜਾਂ ਕ੍ਰੀਏਟਰ ਨੇ ਦੂਰ ਕੀਤਾ, ਇਹਦੇ ਵਿੱਚ ਸਾਡਾ ਕੋਈ ਭਲਾ ਆ ਕੁਦਰਤ ਦਾ? ਉਹ ਭਲਾ ਕੀ ਆ ਉਹ ਆਪਾਂ ਦੇਖਣਾ। ਹੁਣ ਜਿਹੜਾ ਕ੍ਰੀਏਟਰ ਆ ਹਮੇਸ਼ਾ ਹੀ ਕੁਦਰਤ ਦੇ ਭਲੇ ਚ ਗੱਲ ਕਰਦਾ ਨਾ, ਕ੍ਰੀਏਸ਼ਨ ਦੇ ਭਲੇ ਚ ਗੱਲ, ਕ੍ਰੀਏਸ਼ਨ ਦੇ ਭਲੇ ਚ ਗੱਲ। ਇਹ ਭਲਾ ਕੀ ਆ ਆਪਾਂ ਦੇਖਣਾ। ਭਲਾ ਪਤਾ ਕੀ ਆ, ਖੇਤੀ ਦੇ ਵਿੱਚ ਇੱਕ ਅਟਲ ਸਿੰਚਾਈ ਆ, ਯੂਨੀਵਰਸਲ ਟਰੁੱਥ ਇਨ ਐਗਰੀਕਲਚਰ, ਉਹ ਕੀ ਆ, ਵਾਟਰ ਇਜ ਐਸੈਂਸ਼ੀਅਲ ਬਟ ਹਾਰਮਫੁਲ। ਪਾਣੀ ਜ਼ਰੂਰ, ਖੇਤੀ ਲਈ ਪਾਣੀ ਜ਼ਰੂਰੀ ਆ ਪਰ ਨੁਕਸਾਨਦੇਹ ਆ। ਖੇਤੀ ਵਿੱਚ ਪਾਣੀ, ਖੇਤੀ ਲਈ ਪਾਣੀ ਦੀ ਜ਼ਰੂਰਤ ਨਹੀਂ, ਕਾਹਦੀ ਜ਼ਰੂਰਤ ਆ, ਨਮੀ ਦੀ ਜ਼ਰੂਰਤ ਆ, ਸਲਾਬੇ ਦੀ ਜ਼ਰੂਰਤ ਆ, ਮੋਇਸਚਰ ਦੀ ਜ਼ਰੂਰਤ ਆ। ਪਾਣੀ ਦੀ ਲੋੜ ਆ ਪਰ ਪਾਣੀ ਦੀ ਬਹੁਤਾਤ ਉਹ ਖੇਤੀ ਵਾਸਤੇ ਖਤਰਨਾਕ ਹੈ। ਹੁਣ ਇੱਥੇ ਆਈਏ ਪੰਜਾਬ ਦੇ ਵਿੱਚ, ਜਿਹੜਾ ਹੁਣ ਅਗਲਾ ਸਮਾਂ ਹੈ ਚੌਲ ਦੀ ਬਿਜਾਈ ਹੋਣੀ ਹੈ, ਤੇ ਜਿਹੜੀ ਚੌਲ ਦੀ ਬਿਜਾਈ ਹੈ ਉਹਦੇ ਵਿੱਚ ਬੜੇ ਵੱਡੇ ਪੱਧਰ ਤੇ ਪਾਣੀ ਵਰਤਿਆ ਜਾਂਦਾ। ਪਹਿਲਾਂ ਅਸੀਂ ਕੱਦੂ ਕਰਦੇ ਹਾਂ ਤੇ ਕੱਦੂ ਕਰਕੇ ਇਸ ਤਰੀਕੇ ਨਾਲ ਪਾਣੀ ਵਾਹਣ ਦੇ ਵਿੱਚ ਖੇਤ ਦੇ ਵਿੱਚ ਉਹਨੂੰ ਹਾਲਾਤ ਇਹ ਕ੍ਰੀਏਟ ਕਰਦੇ ਆ ਕਿ ਪਾਣੀ ਧਰਤੀ ਦੇ ਵਿੱਚ ਜੀਏ ਨਾ, ਤੇ ਫਿਰ ਜਾ ਕੇ ਉਹ ਚੌਲ ਦੀ ਜਿਹੜੀ ਫਸਲ ਹੈ ਉਹ ਲੈਂਦੇ ਆ। ਹੁਣ ਤੁਸੀਂ ਇਹ ਗੱਲ ਕਹੀ ਹੈ ਕਿ ਪਾਣੀ ਹਾਰਮਫੁਲ ਹੈ, ਤਾਂ ਇਸ ਗੱਲ ਨੂੰ ਇੱਥੇ ਜਾ ਕੇ ਅਸੀਂ ਕਿਵੇਂ ਦੇਖਦੇ ਹਾਂ, ਇਹ ਸਪਸ਼ਟ ਕਰਿਓ। ਆਪਾਂ ਨੂੰ ਇਹ ਦੇਖੀ ਜਿਹੜਾ ਜਿਹੜਾ ਹੈਗਾ ਨਾ ਪਰਮਾਤਮਾ ਜੀ, ਉਹ ਬਹੁਤ ਬਿਲਦ ਆ। ਉਹਨੇ ਕੀ ਕੀਤਾ ਵੀ ਜਿਹੜਾ ਝੋਨਾ ਹੈ ਨਾ, ਝੋਨੇ ਦੇ ਵਿੱਚ ਇੱਕ ਇਹੋ ਜਿਹਾ ਗੁਣ ਪਾਇਆ ਵੀ ਉਹਦੀ ਜਿਹੜੀ ਕਾਇਨਾਤ ਆ ਉਹਨੂੰ ਖਾਣੇ ਦੀ ਘਾਟ ਨਾ ਆਵੇ। ਉਹਦੇ ਵਿੱਚ ਉਹਨੇ ਗੁਣ ਪਾ ਦਿੱਤਾ ਵੀ ਉਹ ਪਾਣੀ ਦੀ ਬਹੁਤਾਤ ਨੂੰ ਸਹਾਰ ਸਕਦਾ। ਜਿਹੜਾ ਜਿਹੜਾ ਝੋਨਾ ਆ ਉਹ ਵੀ ਬਨਸਪਤੀ ਆ, ਇੱਕ ਜਗ੍ਹਾ ਖੜਾ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਵੀ ਜਿਹੜਾ ਪਸ਼ੂ ਜਗਤ ਆ ਉਹਨੂੰ ਮੋਬਿਲਟੀ ਦਿੱਤੀ ਆ ਕ੍ਰੀਏਟਰ ਨੇ, ਕਿ ਉਹਨੂੰ ਕ੍ਰੀਏਟਰ ਨੇ ਮੋਬਿਲਟੀ ਕੀ ਦਿੱਤੀ ਆ, ਕਿਉਂਕਿ ਉਹਨੂੰ ਲੋੜ ਆ ਪਾਣੀ ਦੀ। ਜਿੱਥੇ ਪਾਣੀ ਦਾ ਸੋਮਾ ਹੋਊਗਾ ਛੱਪੜ, ਦਰਿਆ, ਨਦੀ, ਝੀਲ ਦੇ ਵਿੱਚ, ਉੱਥੇ ਜਾ ਕੇ ਆਪਣੀ ਲੋੜ ਪੂਰੀ ਕਰ ਦਿੱਤਾ, ਚਾਹੇ ਉੜ ਕੇ ਚੱਲ ਜਾਵੇ ਜਾਂ ਤੁਰ ਕੇ ਚੱਲ ਜਾਵੇ। ਜਿਹੜਾ ਬਨਸਪਤੀ ਜਗਤ ਆ ਜਿਹਦੇ ਵਿੱਚ ਝੋਨਾ ਵੀ ਆਉਂਦਾ, ਉਹ ਇੱਕ ਜਗ੍ਹਾ ਖੜਾ, ਸਟੈਟਿਕ ਆ। ਕ੍ਰੀਏਟਰ ਨੇ ਜਾਂ ਪਰਮਾਤਮਾ ਨੇ ਇਹਨੂੰ ਇੱਕ ਜਗ੍ਹਾ ਖੜਾ ਕਿਉਂ ਕੀਤਾ? ਕਿਉਂਕਿ ਇਹਨੂੰ ਪਾਣੀ ਦੀ ਲੋੜ ਹੀ ਨਹੀਂ। ਉਂਗਲਾ ਝੋਨੇ ਦੇ ਵਿੱਚ ਕੀ ਪਾ ਕੀਤਾ, ਉਹਨੇ ਪਰਮਾਤਮਾ ਨੇ, ਕਿਸੇ ਹੋਰ ਵੀ ਇਹਦੇ ਵਿੱਚ ਮੈਂ ਐਡ ਕਰਨਾ ਚਾਹੂੰਗਾ, ਕਿਸੇ ਵੀ ਖਿੱਤੇ ਦੀ ਬਨਸਪਤੀ ਅਤੇ ਜੀਵ ਜੰਤੂ ਕਿੱਦਾਂ ਦੇ ਹੋਣ, ਇਹ ਕੁਦਰਤ ਨੂੰ ਹੱਕ ਆ। ਕਿਸੇ ਖਿੱਤੇ ਦੀ ਬਨਸਪਤੀ ਅਤੇ ਜੀਵ ਜੰਤੂ ਕਿੱਦਾਂ ਦੇ ਹੋਣ, ਇਹ ਕੁਦਰਤ ਨੂੰ ਹੱਕ ਆ। ਤੇ ਜੇ ਇਸ ਵੇਲੇ ਜਿਹੜਾ ਬੰਦਾ ਜਾਂ ਇਨਸਾਨ ਆ ਉਹ ਆਪਣੀ ਮਰਜ਼ੀ ਦੇ ਨਾਲ, ਆਪਣੀ ਅਕਲ ਦੇ ਨਾਲ, ਉਹਦੇ ਨਿਜ਼ਾਮ ਦੇ ਵਿੱਚ, ਜਿਹੜਾ ਨਿਜ਼ਾਮ, ਜਿਹੜਾ ਜੀਵ ਜਿਹੜਾ ਪਸ਼ੂ ਜਗਤ ਤੇ ਬਨਸਪਤੀ ਜਗਤ, ਉਹਦੇ ਵਿੱਚ ਦਖਲ ਅੰਦਾਜ਼ੀ ਕਰਦਾ ਕਿਸੇ ਖਿੱਤੇ ਦੇ ਵਿੱਚ, ਤਾਂ ਉਹਦੇ ਵਿੱਚ ਉਸ ਖਿੱਤੇ ਨੂੰ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਝੋਨਾ ਜਿਹੜਾ ਸਾਡੇ ਖਿੱਤੇ ਦੀ ਫਸਲ ਨਹੀਂ, ਜਿਹੜਾ ਇਹ ਕਿੱਥੇ ਦੀ ਫਸਲ ਆ, ਮਾਰਸ਼ੀ ਪਲੇਸੇ ਦੇ ਜਿੱਥੇ ਪਾਣੀ ਦੀ ਬਹੁਤਾਤ ਸੀਗੀ, ਉੱਥੇ ਦੀ ਫਸਲ ਆ। ਇਹ ਜਿਹੜਾ ਝੋਨਾ ਆ ਆਪਾਂ ਅਗੇਂਸਟ ਦੀ ਵੇਲ ਆਫ ਨੇਚਰ ਪੈਦਾ ਕਰ ਰਹੇ ਹਾਂ ਆਪਣੇ ਖਿੱਤੇ ਦੇ ਵਿੱਚ। ਹੁਣ ਕੀ ਹੋਇਆ, ਜਿਹੜਾ ਇੱਥੇ ਦੀ ਜਿਹੜੀ ਬਨਸਪਤੀ ਆ ਉਹਦਾ ਜਿਹੜਾ ਜੜ ਖੇਤਰ ਆ, ਜਿਹੜੀ ਸਾਡੇ ਖਿੱਤੇ ਦੀ ਬਨਸਪਤੀ ਆ ਉਹਦਾ ਜਿਹੜਾ ਜੜ ਖੇਤਰ ਆ, ਉਹਨੂੰ ਹਵਾ ਯੁਕਤ ਵਾਤਾਵਰਨ ਦੀ ਜ਼ਰੂਰਤ ਆ। ਜਿਹੜਾ ਝੋਨਾ ਆ ਹੈਗੀ ਇਹ ਵੀ ਬਨਸਪਤੀ, ਪਰ ਇਹਦੀ ਜਿਹੜੀ ਜੜ ਖੇਤਰ ਆ ਉਹਨੂੰ ਹਵਾ ਮੁਕਤ ਵਾਤਾਵਰਨ ਦੀ ਜ਼ਰੂਰਤ ਆ, ਜੜ ਖੇਤਰ ਨੂੰ ਕ੍ਰਿਟੀਕਲ ਸਟੇਜ ਦੇ ਉੱਤੇ। ਤੇ ਹਵਾ ਮੁਕਤ ਕਰਨ ਦੇ ਦੋ ਤਰੀਕੇ ਆ ਰੁਪਿੰਦਰ ਜੀ। ਇੱਕ ਤਾਂ ਹੈ ਵੀ ਆਪਾਂ ਖੇਤ ਦੇ ਵਿੱਚ ਪਾਣੀ ਭਰੀਏ, ਪਾਣੀ ਭਰ ਕੇ ਆਪਾਂ ਜਿੱਦਾਂ ਕੱਦੂ ਕਰਦੇ ਹਾਂ ਤਾਂ ਜਿੱਥੇ ਪਾਣੀ ਜਾਊਗਾ ਉੱਥੇ ਹਵਾ ਬਾਹਰ ਆ ਜਾਣੀ ਹੈ। ਫਿਰ ਆਪਾਂ ਕੀ ਕਰਦੇ ਹਾਂ ਵੀ ਝੋਨੇ ਵਾਸਤੇ ਮਾਹੌਲ ਜਾਂ ਐਟਮੋਸਫੀਅਰ ਕ੍ਰੀਏਟ ਹੋ ਜਾਂਦਾ ਸਾਡੇ ਖੇਤ ਵਿੱਚ, ਅਸੀਂ ਪਨੀਰੀ ਪੜਦੇ ਹਾਂ, ਪਟਕੇ ਲਾਉਣ ਲੱਗ ਪੈਂਦੇ ਹਾਂ, ਤੇ ਉਹ ਜਿਹੜੀ ਪਨੀਰੀ ਆ ਵਧੀਆ ਚੱਲਦੀ ਆ ਸਾਡੇ ਜਿਹੜਾ ਕੱਦੂ ਕੀਤਾ
ਡਾਕਟਰ ਸਾਹਿਬ ਮੈਂ ਥੋੜਾ ਰੋਕਣਾ ਚਾਹੂੰਗਾ ਗੱਲ ਕੀਤੀ ਹੈ ਕਿ ਅੱਗ ਨਾ ਲਾਈ ਜਾਵੇ
ਅੱਗ ਲਾਉਣ ਦੇ ਨਾਲ ਵੀ ਜਿਹੜੀ ਜਿਹੜਾ ਨਾੜ ਆ ਆਪਾਂ ਸ਼ਬਦ ਨਾੜ ਸ਼ੁੱਧ ਪੰਜਾਬੀ ਸ਼ਬਦ ਵਰਤਦੇ ਹਾਂ ਕਿ ਜਿਹੜਾ ਨਾੜ ਆ ਉਹਨੂੰ ਅੱਗ ਨਾ ਲਾਈ ਜਾਵੇ ਉਹਦੇ ਨਾਲ ਨੁਕਸਾਨ ਹੁੰਦੇ ਆ ਤਾਂ ਕਿਸਾਨ ਦਾ ਇੱਥੇ ਤਰਕ ਇਹ ਆਉਂਦਾ ਕਿ ਜ਼ਮੀਨ ਤਿਆਰ ਕਰਨ ਵਾਸਤੇ ਕਿਉਂਕਿ ਅਸੀਂ ਅਗਲੀ ਫਸਲ ਤਿਆਰ ਕਰਨੀ ਹੈ ਅਗਲੀ ਫਸਲ ਦੀ ਬਿਜਾਈ ਕਰਨੀ ਹੈ ਜ਼ਮੀਨ ਤਿਆਰ ਕਰਨ ਵਾਸਤੇ ਜਿਹੜਾ ਖੇਤ ਹੈ ਉਹਨੂੰ ਵਿਹਲਾ ਕਰਨ ਵਾਸਤੇ ਮੇਰੇ ਕੋਲ ਕੋਈ ਅਲਟਰਨੇਟਿਵ ਮੇਰੇ ਕੋਲ ਕੋਈ ਬਦਲਵਾਂ ਪ੍ਰਬੰਧ ਨਹੀਂ ਹੈਗਾ ਤੇ ਜਿਹਦੇ ਕਰਕੇ ਮੇਰੀ ਮਜਬੂਰੀ ਬਣ ਜਾਂਦੀ ਹੈ ਕਿ ਮੈਂ ਉਸ ਨਾੜ ਨੂੰ ਅੱਗ ਲਾਵਾਂ ਤਾਂ ਮੈਂ ਇੱਥੇ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਉਹ ਅਗਲੀ ਫਸਲ ਦੀ ਬਿਜਾਈ ਵਾਸਤੇ ਉਸ ਖੇਤ ਨੂੰ ਤਿਆਰ ਕਰਨ ਵਾਸਤੇ ਅੱਗ ਲਾਏ ਤੋਂ ਬਿਨਾਂ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਸਕਦੀ ਹੈ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ। ਜਿਸ ਤਰ੍ਹਾਂ ਜੇ ਆਪਾਂ ਝੋਨੇ ਦੀ ਗੱਲ ਕਰਦੇ ਹਾਂ ਜਿਹੜੀ ਨਾੜ ਆ ਉਸ ਲਈ ਉਹ ਅੱਗ ਇਸ ਕਰਕੇ ਲਾਉਂਦੇ ਆ ਤਾਂ ਕਿ ਜਿਹੜੀ ਪਨੀਰੀ ਆ ਉਹ ਨਾਲ ਦਾ ਕਿਉਂਕਿ ਜਦੋਂ ਹਵਾ ਚੱਲਦੀ ਆ ਜਿਹੜੀ ਨਾੜ ਆ ਇੱਕ ਖੁੰਜੇ ਤੇ ਇਕੱਠੀ ਹੋ ਜਾਂਦੀ ਇੱਕ ਸਾਈਡ ਤੇ ਇਕੱਠੀ ਹੋ ਜਾਂਦੀ ਆ ਤਾਂ ਉਹ ਜਿਹੜਾ ਇਹ ਝੋਨੇ ਦੇ ਪੌਦੇ ਉਹ ਥੱਲੇ ਦੱਬ ਜਾਣ ਕਰਕੇ ਨਾ ਉਹਨਾਂ ਦੀ ਮੋਰਟੈਲਿਟੀ ਰੇਟ ਵੱਧ ਜਾਂਦਾ ਇਹਨੂੰ ਰੋਕਣ ਵਾਸਤੇ ਉਹ ਅੱਗ ਦਾ ਸਹਾਰਾ ਦਿੰਦੇ ਆ ਤੇ ਜੇਕਰ ਆਪਾਂ ਖੇਤੀ ਦਾ ਝੋਨੇ ਦੀ ਖੇਤੀ ਦਾ ਕੁਦਰਤੀ ਕੰਮ ਕਰ ਦੇਵਾਂਗੇ ਫਿਰ ਸਾਨੂੰ ਜਿਹੜੀ ਅੱਗ ਲਾਉਣ ਦੇ ਪਰਤਾਰੇ ਤੋਂ ਕਿਉਂਕਿ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਹੋ ਔਰ ਝਾੜ ਵੀ ਜਿਹੜਾ ਹੈ ਉਹ ਪੂਰਾ ਲੈ ਰਹੇ ਹੈ। ਦੇਖੋ ਮੈਂ ਪਹਿਲਾਂ ਹੀ ਅਰਜ਼ ਕੀਤੀ ਆ ਵੀ ਜਿਹੜੀ ਸਿੱਧੀ ਬਿਜਾਈ ਆ ਹਮੇਸ਼ਾ ਹੀ ਉਹ ਝਾੜ ਦੇ ਪੱਖ ਤੋਂ ਤੇ ਕੁਆਲਿਟੀ ਦੇ ਪੱਖੋਂ ਬਿਹਤਰ ਹੁੰਦੀ ਆ ਜਿਹੜਾ ਹੈਗਾ ਆਪਣਾ ਟਰਾਂਸਪਲਾਂਟੇਸ਼ਨ ਦੇ ਨਾਲ। ਹੁਣ ਜੇ ਆਪਾਂ ਝੋਨੇ ਦੀ ਖੇਤੀ ਦਾ ਕੁਦਰਤੀ ਕਰਨ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਕਰਨਾ ਪੈਣਾ ਜਿਸ ਤਰ੍ਹਾਂ ਕੁਦਰਤ ਦੇ ਵਿੱਚ ਸਾਰਾ ਇਹ ਵਰਤਾਰਾ ਚੱਲਦਾ ਇੱਕ ਬੀਜ ਤੋਂ ਉੱਗਦਾ ਉੱਥੇ ਪੌਦਾ ਡਿਵੈਲਪ ਹੁੰਦਾ ਤੇ ਉੱਥੇ ਉਹਨੂੰ ਜਿਹੜੇ ਹੈਗੇ ਆ ਉਹ ਮਚੋਰ ਹੁੰਦਾ ਮਚੋਰ ਇਹ ਜਿਹੜਾ ਵਰਤਾਰਾ ਇਹਨੂੰ ਆਪਾਂ ਝੋਨੇ ਦੇ ਵਿੱਚ ਕਿੱਦਾਂ ਲਾਗੂ ਕਰਨਾ ਆਪਾਂ ਕਰਨਾ ਕੀ ਆ ਵੀ ਜਿਸ ਵੇਲੇ ਆਪਾਂ ਕਣਕ ਵੱਢ ਲਈ ਕਣਕ ਵੱਢਣ ਤੋਂ ਆਪਾਂ ਤੂੜੀ ਬਣਾ ਲਈ ਤੂੜੀ ਬਣਾਉਣ ਤੋਂ ਬਾਅਦ ਖੇਤ ਨੂੰ ਕੋਈ ਅੱਗ ਲਾਉਣ ਦੀ ਲੋੜ ਨਹੀਂ ਤੇ ਜੇਕਰ ਖੇਤ ਆਪਣਾ ਲੇਜਰ ਲੈਵਲ ਹੈਗਾ ਜੇ ਪੱਧਰ ਆ ਬਿਲਕੁਲ ਫਿਰ ਉਹਦੇ ਵਿੱਚ ਕੁਛ ਕੋਈ ਬਹਾਈ ਵਗੈਰਾ ਕਰਨ ਦੀ ਜ਼ਰੂਰਤ ਨਹੀਂ। ਆਪਾਂ ਕਰਨਾ ਕੀ ਆ ਵੀ ਆਪਾਂ ਖੇਤ ਨੂੰ ਲਾਉਣੀ ਕਰਨੀ ਆ ਆਪਣੇ ਆਪਾਂ ਨੂੰ ਇਸ ਗੱਲ ਦਾ ਪਤਾ ਵੀ ਜਿਹੜੀ ਸਾਡੀ ਜ਼ਮੀਨ ਆ ਉਹਦੀ ਟੈਕਸਚਰ ਕਿੱਦਾਂ ਦੀ ਆ ਵੀ ਰੋਣੀ ਕਿੰਨੇ ਰੋਣੀ ਕਰਨ ਤੋਂ ਬਾਅਦ ਵੱਧ ਕਿੰਨੇ ਦਿਨਾਂ ਬਾਅਦ ਹੁੰਦੀ ਆ ਕੱਦੂ ਕਰਨ ਵਾਲਾ ਸਵਾਗਾ ਪਾਣਾ ਉਹਦੇ ਦੋਨੇ ਪਾਸੇ ਕੁਆਂਟਲ ਕੁਆਂਟਲ ਦੇ ਕਰੀਬ ਆਪਾਂ ਭਾਰ ਰੱਖਣ ਤੇ ਆਪਾਂ ਕਰਨਾ ਘੱਟੋ ਘੱਟ 6 ਵਾਰ ਸਵਾਗਾ ਮਾਰਨਾ ਖੇਤ ਦੇ ਵਿੱਚ। ਇਸ ਤਰ੍ਹਾਂ ਕਿਉਂ ਕਰਨਾ ਤਾਂ ਕਿ ਜਿਹੜਾ ਝੋਨੇ ਦਾ ਪੌਦਾ ਆ ਉਹਦੀ ਜਿਹੜੀ ਕ੍ਰਿਟੀਕਲ ਸਟੇਜ ਤੇ ਰਿਕੁਆਇਰਮੈਂਟ ਆ ਐਨਰੋਬਿਕ ਕੰਡੀਸ਼ਨ ਹਵਾ ਮੁਕਤ ਵਾਤਾਵਰਨ ਉਹ ਉਸ ਖੇਤ ਦੇ ਵਿੱਚ ਮਾਹੌਲ ਸਿਰਜ ਹੋ ਜਾਵੇ ਤੇ ਹੁਣ ਜਿਹੜਾ ਝੋਨਾ ਉਹ ਬਨਸਪਤੀ ਹੋਣ ਕਰਕੇ ਉਹਨੂੰ ਸਿਰਫ ਨਮੀ ਦੀ ਜ਼ਰੂਰਤ ਹੈ ਪਾਣੀ ਦੀ ਜ਼ਰੂਰਤ ਨਹੀਂ ਜਿੱਦਾਂ ਹੋਰ ਬਨਸਪਤੀ ਨੂੰ ਜ਼ਰੂਰਤ ਹੈ ਨਾ। ਯਾਨੀ ਜੇ ਆਪਾਂ ਸੰਖੇਪ ਚ ਇਸ ਗੱਲ ਨੂੰ ਇਹ ਗੱਲ ਕਹੀਏ ਕਿ ਜਿਹੜੀ ਚੌਲ ਦੀ ਫਸਲ ਹੈ ਉਹਨੂੰ ਨਮੀ ਦੀ ਲੋੜ ਆ ਬਲਕ ਦੇ ਵਿੱਚ ਪਾਣੀ ਦੀ ਲੋੜ ਨਹੀਂ ਤੇ ਇੱਕ ਸਵਾਲ ਤੁਹਾਡੇ ਤੋਂ ਮੈਂ ਇੱਥੇ ਹੋਰ ਪੁੱਛਣਾ ਚਾਹੂੰਗਾ ਜੀ ਕਿ ਤੁਸੀਂ ਇਹ ਗੱਲ ਕੀਤੀ ਹੈ ਕਿ ਤੂੜੀ ਤਿਆਰ ਕਰਨ ਤੋਂ ਬਾਅਦ ਖੇਤ ਨੂੰ ਉਹਦੀ ਪਾਣੀ ਲਾ ਕੇ ਰੌਣੀ ਕਰ ਲਈ ਜਾਵੇ ਤੇ ਰੌਣੀ ਕਰਨ ਤੋਂ ਤੁਰੰਤ ਬਾਅਦ ਬਿਨਾਂ ਵਹਾਈ ਕੀਤਿਆਂ ਅਸੀਂ ਸੁਹਾਗਾ ਜਿਹੜਾ ਕੱਦੂ ਕਰਨ ਵੇਲੇ ਸੁਹਾਗਾ ਮਾਰਦੇ ਹਾਂ ਉਹਦੇ ਤੇ ਵਜ਼ਨ ਰੱਖ ਕੇ ਕੁਇੰਟਲ ਕੁਇੰਟਲ ਦੋਨੇ ਪਾਸੇ ਵਜ਼ਨ ਰੱਖ ਕੇ ਸੁਹਾਗਾ ਮਾਰਨਾ ਤਾਂ ਇਹਦੇ ਨਾਲ ਜਿਹੜੇ ਖਰਚੇ ਨੇ ਕਣਕ ਦੇ ਖਰਚੇ ਹੈ ਜਦੋਂ ਦੇਖੋ ਇਹ ਤਾਂ ਇਹ ਨੀ ਕਿ ਬਿਲਕੁਲ ਮੁੱਢ ਦੇ ਵਿੱਚੋਂ ਅਸੀਂ ਕੱਟ ਲਾਂਗੇ ਥੋੜਾ ਥੋੜਾ ਉਹ ਤਿੰਨ ਤਿੰਨ ਚਾਰ ਚਾਰ 3 ਇੰਚੀ 2 ਇੰਚੀ 3 ਇੰਚੀ 4 ਇੰਚੀ ਤੱਕ ਦਾ ਤਾਂ ਉਚਾਈ ਉਹਦੀ ਰਹਿ ਜਾਂਦੀ ਹੈ ਤਾਂ ਉਹ ਖਰਚੇ ਕੀ ਸੁਹਾਗਾ ਮਾਰਨ ਦੇ ਵਿੱਚ ਰੇਕਾ ਨੀ ਪਾਉਣਗੇ? ਨਹੀਂ ਬਿਲਕੁਲ ਰੇਕਾ ਨੀ ਪੈਂਦਾ ਹੈਗਾ ਸਗੋਂ ਕੀ ਹੁੰਦਾ ਬਿਲਕੁਲ ਬਰੀਕ ਹੋ ਗਏ ਤੇ ਜਿਹੜਾ ਝੋਨਾ ਖੇਤ ਆ ਉਹ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਆਪਾਂ ਉਹਦੀ ਵਹਾਈ ਕੀਤੀ ਹੁੰਦੀ ਹੈ ਜੀ। ਤੇ ਹੁਣ ਆਪਾਂ ਗੱਲ ਕਰੀਏ ਵੀ ਜਿਹੜਾ ਝੋਨੇ ਦੇ ਪੌਦੇ ਦੀ ਜਿਹੜੀ ਜ਼ਰੂਰਤ ਆ ਉਹਨੀ ਸਟੇਜ ਦੇ ਉੱਤੇ ਉਹ ਆਪਾਂ ਪੂਰੀ ਕਿੱਦਾਂ ਕਰਦੇ ਹਾਂ? ਇੱਕ ਤਾਂ ਮੈਂ ਗੱਲ ਕੀਤੀ ਹੈ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਪਹਿਲਾਂ ਵੀ ਉਹ ਕੱਦੂ ਕਰਦੇ ਆ ਪਾਣੀ ਭਰਦੇ ਆ ਤਾਂ ਉੱਥੇ ਕੀ ਹੁੰਦਾ ਉੱਥੇ ਹਵਾ ਮੁਕਤ ਵਾਤਾਵਰਨ ਸੈੱਟ ਹੋ ਜਾਂਦਾ ਵੀ ਆਪਾਂ ਪਨੀਰੀ ਲਾਉਂਦੇ ਹਾਂ। ਦੂਜਾ ਤਰੀਕਾ ਕੀ ਆ ਵੀ ਆਪਾਂ
जमीन नूं जां अपने खेत नूं इन्ना ज्यादा प्रेस कर दईए कि जिहड़ी हवा बाहर निकल जावे, जिहड़ा आपां भारा सुहागा मारदे आ ना छेक बार, ਉਹ ਇਸ ਕਰਕੇ ਮਾਰਦੇ ਆ ਤਾਂ ਕਿ ਜ਼ਮੀਨ ਚੰਗੀ ਤਰ੍ਹਾਂ ਪ੍ਰੈਸ ਹੋ ਜਾਵੇ ਤੇ ਜਿਹੜੀ ਹਵਾ ਹੈ ਉਹ ਸਾਰੀ ਬਾਹਰ ਨਿਕਲ ਜਾਵੇ। ਉਹ ਜਿਹੜਾ ਸਾਡਾ ਖੇਤ ਆ ਉਹਦੇ ਵਿੱਚ ਜਿਹੜੀ ਬਨਸਪਤੀ ਦੀ ਜ਼ਰੂਰਤ ਆ ਉਹ ਜ਼ਰੂਰਤ ਕੀ ਆ ਨਮੀ ਉਹ ਹੈਗੀ ਹੈ ਪਹਿਲਾਂ ਹੀ, ਤੇ ਜਿਹੜਾ ਹੈਗਾ ਝੋਨੇ ਦਾ ਪੌਦਾ ਜੇ ਆਪਾਂ ਝੋਨਾ ਬੀਜਣਾ ਉੱਥੇ ਉਹਦੇ ਲਈ ਆਪਾਂ ਜਿਹੜੀ ਹੈਗੀ ਆ ਉਹਦੀ ਜ਼ਰੂਰਤ ਵਾਸਤੇ ਜੋ ਜਿਹੜੀ ਉਹਦੀ ਰਿਕੁਆਇਰਮੈਂਟ ਆ ਉਹ ਵੀ ਪੂਰੀ ਕਰਦੀ ਉਹ ਕਿੱਦਾਂ ਕਿਸ ਵਾਗੇ ਮਾਰ ਕੇ ਉਹ ਹਵਾ ਹਵਾ ਮੁਕਤ ਵਾਤਾਵਰਨ ਸਿੱਧ ਹੋ ਗਿਆ। ਫਿਰ ਆਪਾਂ ਕੀ ਕਰਨਾ ਆਪਣਾ ਜਿਹੜਾ ਟਰੈਕਟਰ ਦੇ ਮਗਰ ਡਰਿਲ ਮਸ਼ੀਨ ਪਾਉਣੀ ਆ ਤੇ 8 ਕਿਲੋ ਬੀ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਾਂ ਖੇਤ ਵਿੱਚ ਡਰਿਲ ਕਰ ਦੇਣਾ। ਫਿਰ ਉਸ ਤੋਂ ਬਾਅਦ ਡਰਿਲ ਕਰਨ ਤੋਂ ਬਾਅਦ ਆਪਾਂ ਸੁਹਾਗਾ ਫਿਰ ਪਾਉਣਾ ਹੋਈ ਉਹਦੇ ਤੋਂ ਭਾਰ ਲਾ ਕੇ 2 ਵਾਰ ਸੁਹਾਗਾ ਫਿਰ ਮਾਰਨਾ। ਇਹਦੇ ਵਿੱਚ ਕੀ ਹੋਇਆ ਰੁਪਿੰਦਰ ਜੀ, ਜਿਹੜੀ ਸਾਡੇ ਕਿਤੇ ਦੀ ਬਨਸਪਤੀ ਕਿੱਦਾਂ ਨਾ ਜਿਹਨੂੰ ਗੰਦ ਕਹਿੰਦੇ ਆ ਲੋਕੀ ਜਾਂ ਨਦੀਨ ਕਹਿੰਦੇ ਆ, ਉਹਦੇ ਵਾਸਤੇ ਜਿਹੜਾ ਮਾਹੌਲ ਆ ਬਿਲਕੁਲ ਓਪੋਜਿਟ ਹੋ ਗਿਆ। ਉਦੋਂ ਉਹਨੂੰ ਚਾਹੀਦਾ ਜਰਮੀਨੇਸ਼ਨ ਵਾਸਤੇ ਹਵਾ ਯੁਕਤ ਵਾਤਾਵਰਨ, ਜਿਹੜਾ ਝੋਨਾ ਉਹਨੂੰ ਚਾਹੀਦਾ ਹਵਾ ਮੁਕਤ ਵਾਤਾਵਰਨ। ਆਪਾਂ ਹਵਾ ਮੁਕਤ ਵਾਤਾਵਰਨ ਜਿਹੜਾ ਉੱਥੇ ਲਗਭਗ ਕ੍ਰੀਏਟ ਕਰਦੇ ਆ, ਤੇ ਜਿਹੜਾ ਹੈਗਾ ਸਾਡਾ ਜਿਹੜੇ ਨਾ ਇਹਦੇ ਵਿੱਚ ਨਦੀਨ ਹੈ ਉਹ ਬਿਲਕੁਲ ਨਹੀਂ ਉੱਗਣੇ ਹੈਗੇ, ਬਹੁਤ ਘੱਟ ਉੱਗਣੇ ਆ ਜੇ ਉੱਗੇ ਤਾਂ, ਤੇ ਉਹ ਕਦੋਂ ਉੱਗੇ। ਇਹ ਬੜੀ ਵੱਡੀ ਜਾਣਕਾਰੀ ਹੈ ਕਿ ਜਿਹੜੇ ਨਦੀਨ ਹੈ ਉਹਨਾਂ ਨੂੰ ਹਵਾ ਯੁਕਤ ਵਾਤਾਵਰਨ ਚਾਹੀਦਾ ਤੇ ਜਿਹੜਾ ਚੌਲ ਹੈ ਉਹਨੂੰ ਹਵਾ ਮੁਕਤ ਵਾਤਾਵਰਨ ਚਾਹੀਦਾ। ਜਦ ਉਹਦੀ ਸੁਹਾਗਾ ਮਾਰ ਕੇ ਇੱਕ ਤਰੀਕੇ ਨਾਲ ਉਹਨੂੰ ਹਵਾ ਮੁਕਤ ਕਰਤਾ, 6 ਵਾਰ ਸੁਹਾਗਾ ਪਹਿਲਾਂ ਮਾਰਿਆ ਤੇ 2 ਵਾਰ ਬਿਜਾਈ ਤੋਂ ਬਾਅਦ ਸੁਹਾਗਾ ਮਾਰਤਾ, ਹਵਾ ਮੁਕਤ ਵਾਤਾਵਰਨ ਹੋ ਗਿਆ। ਤੇ ਦਰਸ਼ਕੋ ਇਹ ਸੱਚਾਈ ਹੈ ਕਿ ਜਦੋਂ ਜਿਸ ਬੀਜ ਨੂੰ ਜਿਸ ਬਨਸਪਤੀ ਨੂੰ ਉਹਦੇ ਅਨੁਕੂਲ ਵਾਤਾਵਰਨ ਨਹੀਂ ਮਿਲਦਾ ਤੇ ਉਹਦੀ ਪ੍ਰੋਡਕਸ਼ਨ ਜਿਹੜੀ ਹੈ ਉਹ ਸੰਭਵ ਨਹੀਂ ਹੈਗੀ ਤੇ ਚੌਲ ਦੇ ਵਿੱਚ ਨਦੀਨ ਜਿਹੜੇ ਆ ਉਹ ਨਹੀਂ ਹੋਣਗੇ। ਹਾਂਜੀ ਦੱਸੋ ਪਲੀਜ਼। ਉਹ ਨਦੀਨ ਜਿਹੜੇ ਆ ਉਸ ਵਕਤ ਉੱਗਣਗੇ ਜਿਸ ਵੇਲੇ ਮੀਂਹ ਪਊਗਾ ਜਾਂ ਆਪਾਂ ਪਾਣੀ ਲਾਵਾਂਗੇ। ਜੇਕਰ ਜਿਹੜਾ ਨਾ ਆਪਾਂ ਜਿਸ ਵੇਲੇ ਡਰਿਲ ਕਰ ਲਿਆ ਸੁਹਾਗੇ ਮਾਰਦਾ ਹੈ, ਜਿਹੜਾ ਪਹਿਲਾਂ ਪਾਣੀ ਲਾਉਣਾ ਆਪਾਂ ਆਪਣੀ ਫਸਲ ਨੂੰ ਉਹ ਲਾਉਣਾ ਹੈਗਾ ਘੱਟੋ ਘੱਟ 21 ਦਿਨਾਂ ਬਾਅਦ। ਅੱਛਾ, ਬਿਜਾਈ ਤੋਂ 21 ਦਿਨਾਂ ਬਾਅਦ ਜਿਹੜਾ ਪਹਿਲਾਂ ਪਾਣੀ ਲਾਉਣਾ। ਜਿਹੜੀ 21 ਦਿਨ ਆ ਉਹ ਝੋਨੇ ਦੇ ਪੌਦੇ ਦੀ ਰਿਕੁਆਇਰਮੈਂਟ ਆ ਉਹ ਕਾਦਰ ਨੇ ਜਾਂ ਕ੍ਰੇਟਰ ਨੇ ਡਰਿਲ ਰਾਹੀਂ ਪੂਰੀ ਕਰਨੀ ਆ। ਜੇਕਰ 21 ਦਿਨ ਮੀਂਹ ਨਹੀਂ ਪੈਂਦਾ ਫਿਰ ਆਪਾਂ ਕੀ ਕਰਨਾ, 20ਵੇਂ ਦਿਨ ਜਿਹੜੇ ਪੋਸਟ ਮਾਰਜਨ ਬੀਟੀ ਸਾਈਡ ਆ ਜਿੱਦਾਂ ਸਨਰਾਈਜ਼ ਹੈਗਾ ਜਾਂ ਤਾਰਕ ਆ ਜਾਂ ਨੋਮਨੀ ਗੋਲਡ ਆ ਇਹਦੀ ਆਪਾਂ ਸਪਰੇ ਕਰ ਦੇਣੀ ਆ। 21ਵੇਂ ਦਿਨ ਫਿਰ ਆਪਾਂ ਜਦੋਂ ਪਾਣੀ ਲਾਉਣਾ ਉਹਦੇ ਵਿੱਚ ਖੜੇ ਪਾਣੀ ਦੇ ਵਿੱਚ ਆਪਾਂ ਜਿਸ ਤਰ੍ਹਾਂ ਕੱਦੂ ਕੀਤੇ ਝੋਨੇ ਦੇ ਵਿੱਚ ਨਦੀਨ ਨਾਸ਼ਕ ਦੀ ਵਰਤੋਂ ਕਰਦੇ ਹਾਂ ਉਸੇ ਢੰਗ ਨਾਲ ਆਪਾਂ ਉਸ ਖੇਤ ਦੇ ਵਿੱਚ ਨਦੀਨ ਨਾਸ਼ਕ ਦੀ ਵਰਤੋਂ ਕਰ ਦੇਣੀ ਹੈ। ਇਹ ਬੜਾ ਯਾਨੀ ਕਿ ਸੌਖਾ ਜਿਹਾ ਤਰੀਕਾ ਔਰ ਬੜਾ ਆਸਾਨ ਆ ਇਹ ਯਾਨੀ ਕਿ ਤਰੀਕਾ। ਜੇ ਆਪਾਂ ਨੂੰ ਪੰਜਾਬੀ ਵਿੱਚ ਇਹਦਾ ਕਰੀਏ ਤਰਜਮਾ ਤਾਂ ਇਹ ਬਣਦਾ ਹੈਗਾ ਹਵਾ ਮੁਕਤ, ਸਿੱਲ ਯੁਕਤ, ਪਾਣੀ ਮੁਕਤ, ਲੇਬਰ ਮੁਕਤ ਝੋਨੇ ਦੀ ਬਿਜਾਈ। ਆਪਾਂ ਕਰਨਾ ਕੀ ਆ, ਆਪਾਂ ਇਸ ਵਕਤ ਇਸ ਤਕਨੀਕ ਨਾਲ ਯਾਨੀ ਕਿ ਥੋੜੇ ਥੋੜੇ ਏਰੀਏ ਦੇ ਪਹਿਲਾਂ ਸੈਲਫ ਐਕਸਪੀਰੀਅੰਸ ਗੇਨ ਕਰ ਲਈਏ, ਉਸ ਤੋਂ ਬਾਅਦ ਚਲੋ ਆਉਣ ਵਾਲੇ ਸੀਜ਼ਨ ਹੈਗਾ ਹੀ ਆ ਫਿਰ ਸਾਰੇ ਸਾਰਾ ਤੁਸੀਂ ਇਸੇ ਢੰਗ ਨਾਲ ਬੀਜੋਗੇ ਯਾਨੀ ਕਿ ਖੇਤੀ ਦੇ ਕੁਦਰਤੀਕਰਨ ਦਾ ਜਿਹੜਾ ਹੈਗਾ ਆਰੰਭ ਹੋਊਗਾ। ਤੇ ਜਿਹੜਾ ਮੈਂ ਸਮਝਦਾ ਵੀ ਇਸ ਵੇਲੇ ਜੋ ਕੋਰੋਨਾ ਦਾ ਦੌਰ ਚੱਲਦੇ ਨਾ ਕੋਰੋਨਾ ਵਾਇਰਸ ਦਾ, ਉਹ ਸਾਡੇ ਜਿਹੜੇ ਕਿਸਾਨੀ ਆ ਜਾਂ ਪੰਜਾਬ ਆ ਉਹਦੇ ਲਈ ਇੱਕ ਵਰਦਾਨ ਸਾਬਤ ਹੋਊਗਾ, ਕਿਉਂਕਿ ਲੋਕ ਜਿਹੜਾ ਮਜ਼ਬੂਰੀ ਬਸ ਹਰ ਇੱਕ ਕਿਸਾਨ ਨੇ ਕੋਸ਼ਿਸ਼ ਕਰਨੀ ਆ ਵੀ ਅਸੀਂ ਜਿਹੜਾ ਝੋਨਾ ਆ ਉਹ ਸਿੱਧੀ ਬਿਜਾਈ ਕਰੀਏ। ਹੁਣ ਜਿਹੜੀ ਸਿੱਧੀ ਬਿਜਾਈ ਆ ਉਹਨੂੰ ਯੂਨੀਵਰਸਿਟੀ ਨੇ ਜਾਂ ਡਿਪਾਰਟਮੈਂਟ ਨੇ DSR ਕਿਹਾ, DSR ਡਾਇਰੈਕਟ ਸੀਡਰ ਰਾਈਸ ਜਿਹੜਾ ਹੈਗਾ ਆਪਾਂ ਗੱਲ ਕਰਦੇ ਹਾਂ ਇਹ ਵੀ ਸਿੱਧੀ ਬਿਜਾਈ ਆ ਪਰ ਆਪਾਂ ਇਹਨੂੰ ASR ਕਿਹਾ। ASR ਤੇ DSR ਵਿੱਚ ਫਰਕ ਕੀ ਆ, ਤੇ ਜਿਹੜਾ ਹੈਗਾ DSR ਉਹਨੂੰ ਕੀ ਕੀਤਾ ਵੀ ਇਹਨਾਂ ਨੇ ਕਣਕ ਦੇ ਮੰਗਰੇ ਜਾਂ ਜਿਹੜੀਆਂ ਆਮ ਫਸਲਾਂ ਉਹਨਾਂ ਮੰਗਰੇ ਬਜਾ ਦਿੱਤਾ। ਜਿਹੜੀ ਝੋਨੇ ਦੇ ਪੌਦੇ ਦੀ ਮੁੱਢਲੀ ਜ਼ਰੂਰਤ ਆ ਜਿਹੜੀ ਜੜ ਖੇਤਰ ਨੂੰ ਹਵਾ ਮੁਕਤ ਕਰਨਾ ਉਹ ਨਹੀਂ ਕੀਤੀ ਗਈ,
ਜਿਸ ਵੇਲੇ ਉਹ ਨਹੀਂ ਕੀਤੀ ਗਈ, ਜਿਸ ਵੇਲੇ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਜਿਸ ਵੇਲੇ ਕਿਸੇ ਵੀ ਜੀਵਨ ਨੂੰ ਸਾਜਗਾਰ ਮਾਹੌਲ ਕਿਸੇ ਖਿੱਤੇ ਵਿੱਚ ਨਹੀਂ ਮਿਲਦਾ ਤਾਂ ਉੱਥੇ ਉਹ ਜਿਹੜਾ ਸਰਵਾਈਵ ਨਹੀਂ ਕਰੂਗਾ। ਤੇ ਇਸ ਕਰਕੇ ਕੀ ਹੋਇਆ ਵੀ ਲੋਕਾਂ ਦਾ ਮਨ ਖੱਟਾ ਹੋਇਆ ਇਧਰਲੇ ਪਾਸੋਂ, ਯਾਨੀ ਕਿ ਉਹ ਪਿੱਛੇ ਨੂੰ ਮੁੜੇ ਸਿੱਧੀ ਬਿਜਾਈ ਦੇ ਵਰਤਾਰੇ ਤੋਂ। ਜੇ ਸਿੱਧੀ ਬਿਜਾਈ ਦਾ ਵਰਤਾਰਾ ਜਿਹੜਾ ਝੋਨੇ ਦੇ ਪੌਦੇ ਦੀ ਜ਼ਰੂਰਤ ਮੁੱਢਲੀ ਜ਼ਰੂਰਤ ਨੂੰ ਮੁੱਖ ਰੱਖ ਕੇ ਉਹਦੀ ਬਿਜਾਦ ਕੀਤੀ ਹੁੰਦੀ, ਬਿਜਾਈ ਕੀਤੀ ਹੁੰਦੀ, ਤਾਂ ਇਹ ਅੱਜ ਜਿਹੜਾ ਕੱਦੂ ਅੱਜ ਤੱਕ ਸਾਰਾ ਖਤਮ ਹੋ ਜਾਣਾ ਸੀਗਾ। ਜਿਹੜੇ ਕੱਦੂ ਦੇ ਦੁਸ਼ਪ੍ਰਭਾਵ ਨੇ ਸਾਡੇ ਖਿੱਤੇ ਉੱਤੇ ਸਾਡਾ ਉਹਨਾਂ ਤੋਂ ਉਹਨੂੰ ਬਚਾ ਲੈਣਾ ਸੀ। ਚਲੋ ਯਾਨੀ ਕਿ ਇਸ ਤਰ੍ਹਾਂ ਹੈਗੀ ਆ ਵੀ ਹੁਣ ਆਪਾਂ ਜਿਹੜੀ ਸਹੀ ਤਕਨੀਕ ਹੈ ਉਹਦਾ ਥੋੜਾ ਥੋੜੇ ਥੋੜੇ ਰਕਬੇ ਤੇ ਆਪਾਂ ਕਰਕੇ ਅਜਮਾਇਸ਼ ਕਰ ਲਈਏ ਤਾਂ ਫਿਰ ਜਿਹੜਾ ਹੋ ਸਕਦਾ ਵੀ ਜਿਹੜਾ ਕੱਦੂ ਦੀ ਜਿਹੜੀ ਰਵਾਇਤ ਆ ਝੋਨਾ ਬੀਜਣ ਵਾਲੀ ਉਹ ਖਤਮ ਹੋ ਜਾਵੇ ਤੇ ਜਿਹੜਾ ਸਾਡਾ ਕਿੱਤਾ ਉਹਦਾ ਪਾਣੀ ਵੀ ਬਚੇ, ਬਾਕੀ ਜਿਹੜਾ ਸਾਡਾ ਵਾਤਾਵਰਨ ਆ ਜੋ ਦੂਸ਼ਿਤ ਪ੍ਰਭਾਵ ਪੈ ਰਿਹਾ, ਹਿਊਮਸ ਵਗੈਰਾ ਬਹੁਤ ਵਧਦੀ ਆ, ਮੀਥੇਨ ਐਮਿਸ਼ਨ ਬਹੁਤ ਹੁੰਦੀ ਆ, ਉਹ ਸਾਰੇ ਦਾ ਸਾਡਾ ਜਿਹੜਾ ਵਰਤਾਰਾ ਉਹ ਰੁਕ ਸਕਦਾ ਜੇਕਰ ਆਪਾਂ ਖੇਤੀ ਦਾ ਕੁਦਰਤੀ ਕਰਨ ਕਰਾਂਗੇ। ਜਿਹੜਾ ਇਹਦੇ ਵਿੱਚ ਕੀ ਆ ਜਿਹੜੇ ਪਾਣੀ ਦੀ ਖਪਤ ਆ ਉਹ ਬਹੁਤ ਜ਼ਿਆਦਾ ਹੀ ਘੱਟ ਜਾਏਗੀ ਤੇ ਇਹ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਦੇ ਰਿਜ਼ਲਟ ਸਾਹਮਣੇ ਆਉਣਗੇ। ਜਿਹੜਾ ਸਾਡਾ ਵਾਟਰ ਟੇਬਲ ਆ, ਜਿਹੜਾ ਸਾਡਾ ਵਾਟਰ ਪੋਲਿਊਸ਼ਨ ਹੋ ਰਿਹਾ ਉਹ ਸਾਰੇ ਦਾ ਸਾਰਾ ਰੁਕ ਸਕਦਾ ਜੇਕਰ ਅਸੀਂ ਜਿਹੜੇ ਕੁਦਰਤੀ ਅਸੂਲ ਦੀ ਮੈਂ ਜਿਸ ਵੇਲੇ ਗੱਲ ਕੀਤੀ ਕੁਸਚਨ ਪੁੱਟ ਕੀਤਾ ਸੀਗਾ ਉਹਦੇ ਵਿੱਚ ਮੈਂ ਹੋਰ ਗੱਲ ਕਲੀਅਰ ਕਰਨੀ ਚਾਹੂੰਗਾ ਤੇ ਜਿਸ ਤਰ੍ਹਾਂ ਜਿਹੜਾ ਹੈਗਾ ਨਾ ਜਿਹੜੇ ਜਿਹੜੇ ਮੈਂ ਗੱਲ ਕੀਤੀ ਸੀਗੀ ਕਿ ਪਾਣੀ ਬਨਸਪਤੀ ਵਾਸਤੇ ਜ਼ਹਿਰ ਆ, ਸਲਾਬਾ ਅੰਮ੍ਰਿਤ ਆ, ਆਪਾਂ ਆਪਣੀਆਂ ਫਸਲਾਂ ਨੂੰ ਅੰਮ੍ਰਿਤ ਕਿੱਦਾਂ ਮੁਹੱਈਆ ਕਰਨਾ ਇਹ ਆਪਾਂ ਦੇਖਣਾ। ਹੁਣ ਜਿੰਨੀਆਂ ਵੀ ਸਰਕਾਰਾਂ ਜਿੰਨਾ ਵੀ ਬੁੱਧੀਜੀਵੀ ਵਰਗ ਆ ਸਮਾਜ ਦਾ ਉਹ ਕੀ ਕਹਿੰਦਾ ਪਾਣੀ ਬਚਾਓ ਦੇਸ਼ ਬਚਾਓ, ਪਾਣੀ ਬਚਾਓ ਜੀਵਨ ਬਚਾਓ, ਕੀਤੀ ਸੰਸਾਰ ਜੰਗ ਲੱਗਣੀ ਆ ਪਾਣੀ ਦੀ ਕਮੀ ਦੇ ਖਾਤਰ ਲੱਗਣੀ ਆ, ਸਾਰੇ ਲੋਕ ਇਹੀ ਕਹਿੰਦੇ। ਸਾਡਾ ਗਰੁੱਪ ਆ ਉਹ ਪਤਾ ਕੀ ਕਹਿੰਦਾ ਜਿਸ ਵੇਲੇ ਆਪਾਂ ਖੇਤੀ ਦੀ ਗੱਲ ਕਰਦੇ ਹਾਂ ਉਹ ਕਹਿੰਦਾ ਪਾਣੀ ਤੋਂ ਬਚੋ, ਇਹਨੂੰ ਬਚਾਉਣ ਦੀ ਲੋੜ ਹੈਗੀ ਪਾਣੀ ਤੋਂ ਬਚੋ। ਜਿਹੜੀ ਅਗਲੀ ਗੱਲ ਆ ਉਹ ਬੜੀ ਇੰਪੋਰਟੈਂਟ ਆ, ਰਸਾਇਣਿਕ ਖਾਦਾਂ ਤੋਂ ਆਪੇ ਬਚ ਜਾਓਗੇ। ਅੱਛਾ, ਪਾਣੀ ਤੋਂ ਬਚੋ ਰਸਾਇਣਿਕ ਖਾਦਾਂ ਤੋਂ ਆਪੇ ਬਚੋਗੇ, ਜਿਹੜੀ ਮੁੱਢਲੀ ਸਮੱਸਿਆ ਜਿਹੜੀ ਆ ਉਹ ਪਾਣੀ ਹੈ। ਜੇ ਇਹਨੂੰ ਇਹਨੂੰ ਸੰਖੇਪ ਕਰੀਏ ਤੇ ਇਹ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਹੜਾ ਚੌਲ ਹੈ ਉਹਨੂੰ ਜਿਹੜਾ ਹਵਾ ਮੁਕਤ ਵਾਤਾਵਰਨ ਦੀ ਲੋੜ ਹੈ, ਜਿਹਦੇ ਕਰਕੇ ਹਵਾ ਮੁਕਤ ਵਾਤਾਵਰਨ ਕਰਨ ਵਾਸਤੇ ਸਾਡੀ ਜਿਹੜੀ ਪ੍ਰਚਲਿਤ ਤਕਨੀਕ ਹੈ ਉਹ ਗਲਤ ਵਰਤ ਰਹੇ ਹਾਂ ਅਸੀਂ ਕਿ ਹਵਾ ਖਤਮ ਕਰਨ ਵਾਸਤੇ ਅਸੀਂ ਖੇਤ ਦੇ ਵਿੱਚ ਖੁੱਲਾ ਪਾਣੀ ਛੱਡ ਦਿੰਦੇ, ਜਿੱਥੇ ਪਾਣੀ ਚਲਿਆ ਜਾਂਦਾ ਉੱਥੇ ਹਵਾ ਜਿਹੜੀ ਹੈ ਉਹ ਬਾਹਰ ਆ ਜਾਂਦੀ ਹੈ। ਤੇ ਜੇਕਰ ਅਸੀਂ ਇਸ ਤਕਨੀਕ ਨੂੰ ਵਰਤੀਏ ਕਿ ਧਰਤੀ ਨੂੰ ਹਵਾ ਮੁਕਤ ਕਰਨ ਵਾਸਤੇ ਸੁਹਾਗੇ ਦੀ ਵਰਤੋਂ ਕਰੀਏ, ਬਿਨਾਂ ਵਹਾਈ ਦੇ ਜਦੋਂ ਅਸੀਂ ਅਸੀਂ ਖੇਤ ਨੂੰ ਵਾਹੁਣੇ ਆ ਤੇ ਉਹਦੇ ਧਰਤੀ ਦੇ ਅੰਦਰਲੇ ਪਾਸੇ ਤੱਕ ਹਵਾ ਚਲੀ ਜਾਂਦੀ ਹੈ, ਦਰਾਰਾਂ ਵਿੱਚ ਵੱਧ ਜਾਂਦੀਆਂ ਨੇ, ਹਵਾ ਥੱਲੇ ਚਲੀ ਜਾਂਦੀ ਹੈ ਬਿਨਾਂ ਵਹਾਈ ਦੇ ਕੱਲੀ ਰੌਣੀ ਕਰਕੇ ਛੇ ਵਾਰ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਛੇ ਵਾਰ ਘੱਟੋ ਘੱਟ ਛੇ ਵਾਰ ਸੁਹਾਗਾ ਮਾਰਿਆ ਜਾਵੇ ਤੇ ਉਹਦੇ ਨਾਲ ਜਿਹੜਾ ਧਰਤੀ ਦਾ ਹੇਠਲਾ ਵਾਤਾਵਰਨ ਹੈ ਉਹ ਹਵਾ ਮੁਕਤ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਡਰਿੱਲ ਮਸ਼ੀਨ ਦੇ ਨਾਲ ਜਿਹੜੀ ਹੈ ਚੌਲ ਦੀ ਚੌਲ ਦਾ ਬੀਜ ਜਿਹੜਾ 8 ਕਿਲੋ ਬੀਜ ਪਾਉਣਾ, ਯਾਨੀ ਉਹਦੇ ਨਾਲ ਜਿੰਨਾ ਕੁ ਗੈਪ ਰੱਖਣਾ ਹੈ ਉਸ ਦੇ ਵਿੱਚ ਉਸ ਉਸ ਬੀਜ ਤੋਂ ਬੂਟੇ ਤੋਂ ਬੂਟੇ ਦੇ ਵਿੱਚ ਜਿਹੜਾ ਗੈਪ ਰੱਖਣਾ ਉਹ ਵੀ ਬਚੇਗਾ। ਡਰਿੱਲ ਮਸ਼ੀਨ ਦੇ ਨਾਲ 8 ਕਿਲੋ ਬੀਜ ਪਾ ਕੇ ਤੁਸੀਂ ਬਿਜਾਈ ਕਰ ਸਕਦੇ ਹੋ ਤੇ ਉਸ ਤੋਂ 21 ਦਿਨ ਤੱਕ ਜਿਹੜਾ ਪਾਣੀ ਹੈ ਉਹ ਵੀ ਨਹੀਂ ਵਰਤਣਾ। ਮੈਂ ਇੱਕ ਚੀਜ਼ ਹੋਰ ਉੱਥੇ ਭੁੱਲ ਗਿਆ ਸੀ ਕਿ ਜਦ ਅਸੀਂ ਬਿਜਾਈ ਕਰਤੀ ਤੇ ਉਸ ਤੋਂ ਬਾਅਦ ਬਿਨਾਂ ਉੱਪਰ ਵਜਨ ਰੱਖਿਆ ਸੁਹਾਗਾ 2 ਵਾਰ ਫੇਰ ਮਾਰਨਾ ਤਾਂ ਕਿ ਜਿਹੜੀ ਹਵਾ ਹੈਗੀ ਆ ਉਹ ਪੂਰੀ ਤਰ੍ਹਾਂ ਧਰਤੀ ਦੇ ਵਿੱਚੋਂ ਬਾਹਰ ਆ ਜਾਏ, ਜਿਹਦੇ ਨਾਲ ਜਿਹੜੇ ਧਰਤੀ ਅੰਦਰਲੇ ਰਸੋਈਏ ਨੇ ਜਿਹਨਾਂ ਨੇ ਉਹਨਾਂ ਨੂੰ ਖੁਰਾਕ ਪੈਦਾ ਕਰਕੇ ਦੇਣੀ ਹੈ, ਬੀਜ ਨੂੰ ਖੁਰਾਕ ਦੇਣੀ ਹੈ, ਬੀਜ ਦਾ ਭੋਜਨ ਤਿਆਰ ਕਰਨਾ, ਉਹ ਕਿਤੇ ਨਾ ਕਿਤੇ ਬਚੇ ਰਹਿਣਗੇ। ਤੇ ਜਿਹੜਾ ਉਹਨਾਂ ਨੂੰ ਜਦੋਂ ਕਿਸੇ ਜੀਵ ਨੂੰ ਉਚਿਤ ਭੋਜਨ ਪੌਸ਼ਟਿਕ ਖੁਰਾਕ ਮਿਲਦੀ ਹੈ ਤੇ ਉਹਦੇ ਬਦਲ ਫੁਰਨ ਦੇ ਵਿੱਚ ਕਿਤੇ ਵੀ ਦਿੱਕਤ ਨਹੀਂ ਆਉਂਦੀ। ਦੂਸਰੇ ਪਾਸੇ ਜਿਹੜੀ ਜਿੱਥੇ ਨਦੀਨਾਂ ਦੀ ਗੱਲ ਕਰੀਏ ਤੇ ਨਦੀਨ ਜਿਹੜੇ ਨੇ ਉਹ ਉਹਨਾਂ ਨੂੰ ਜਿਸ ਤਰ੍ਹਾਂ ਦੱਸਿਆ ਡਾਕਟਰ ਸਾਹਿਬ ਨੇ ਕਿ ਹਵਾ ਯੁਕਤ ਵਾਤਾਵਰਨ ਦੀ ਲੋੜ ਆ, ਜਦੋਂ ਧਰਤੀ ਦੇ ਵਿੱਚੋਂ ਅਸੀਂ ਹਵਾ ਖਤਮ ਕਰਤੀ, ਧਰਤੀ ਦੇ ਅੰਦਰਲਾ ਜਿਹੜਾ ਇਨਵਾਇਰਨਮੈਂਟ ਆ ਉਹਨੂੰ ਹਵਾ ਮੁਕਤ ਕਰ ਦਿੱਤਾ ਤੇ ਨਦੀਨ ਵੀ ਪੈਦਾ ਨਹੀਂ ਹੋਣਗੇ। ਇੱਥੇ ਇੱਕ ਥੋੜੀ ਜਿਹੀ ਗੱਲ ਡਾਕਟਰ ਸਾਹਿਬ ਨੇ ਕੀਤੀ ਸੀ ਕਿ 21 ਦਿਨ ਤੱਕ ਤੁਸੀਂ ਪਾਣੀ ਨਹੀਂ ਲਾਉਣਾ, ਪਰ ਹੁਣ ਜੇ ਕੁਦਰਤ ਸਾਡੇ ਹੱਥ 'ਚ ਨਹੀਂ ਹੈ, ਜਦੋਂ ਅਸੀਂ ਬਿਜਾਈ ਕੀਤੀ ਹੈ ਜੇ ਉਹਨਾਂ ਦਿਨਾਂ ਦੇ ਵਿੱਚ ਕਿਤੇ 21 ਦਿਨਾਂ ਦੇ ਵਿੱਚ ਪਹਿਲਾਂ ਬਾਰਿਸ਼ ਆ ਜਾਂਦੀ ਹੈ ਤਾਂ ਸਾਨੂੰ ਹਲਕੇ ਨਦੀਨ ਨਾਸ਼ਕਾਂ ਦੀ ਲੋੜ ਪੈ ਸਕਦੀ ਹੈ ਤੇ ਉਹਨਾਂ ਨਦੀਨਾਂ ਨਦੀਨ ਨਾਸ਼ਕਾਂ ਦੇ ਨਾਲ ਅਸੀਂ ਨਦੀਨਾਂ ਦੀ ਉਤਪਤੀ ਰੋਕ ਸਕਦੇ ਹਾਂ
ਤੇ ਭਵਿੱਖ ਦੇ ਵਿੱਚ ਇਸ ਰੂਪ ਚ ਇਹ ਖੇਤੀ ਕਰਕੇ ਅਸੀਂ ਉਚਿਤ ਝਾੜ ਨਾਲੋਂ ਵੀ ਜ਼ਿਆਦਾ ਝਾੜ ਆ ਜਿਹੜਾ ਉਹ ਲੈ ਸਕਦੇ ਹਾਂ ਜੇ ਅਸੀਂ ਪਾਣੀ ਦੀ ਵਰਤੋਂ ਨਹੀਂ ਕਰਦੇ ਤੇ ਪਾਣੀ ਦੀ ਵਰਤੋਂ ਨਾ ਕਰਨ ਦੇ ਨਾਲ ਜਿਹੜੇ ਧਰਤੀ ਦੇ ਹੇਠਲੇ ਰਸੋਈਏ ਨੇ ਉਹ ਜਿਹਨਾਂ ਨੇ ਖਾਣਾ ਤਿਆਰ ਕਰਕੇ ਦੇਣਾ ਭੋਜਨ ਤਿਆਰ ਕਰਕੇ ਦੇਣਾ ਪੌਦੇ ਨੂੰ ਉਹ ਜੀਵਿਤ ਰਹਿਣਗੇ ਤੇ ਸਾਨੂੰ ਰਸਾਇਣਿਕ ਖਾਦਾਂ ਦੀ ਲੋੜ ਨਹੀਂ ਪੈਣੀ ਜਾਂ ਇਹ ਕਹਿ ਲਓ ਕਿ ਧਰਤੀ ਜੇ ਕਿਚਨ ਦੇ ਅੰਦਰ ਸਾਡੇ ਖਾਣਾ ਬਣਦਾ ਹੈ ਤੇ ਸਾਨੂੰ ਢਾਬੇ ਤੋਂ ਖਾਣਾ ਮੰਗਵਾਉਣ ਦੀ ਜਾਂ ਪੱਕਿਆ ਹੋਇਆ ਭੋਜਨ ਮੰਗਵਾਉਣ ਦੀ ਲੋੜ ਨਹੀਂ ਪੈਂਦੀ ਇਹ ਰਸਾਇਣਿਕ ਖਾਦਾਂ ਨੂੰ ਡਾਕਟਰ ਸਾਹਿਬ ਨੇ ਬੜੇ ਤਰੀਕੇ ਨਾਲ ਪੱਕਿਆ ਹੋਇਆ ਭੋਜਨ ਜਾਂ ਢਾਬੇ ਦਾ ਭੋਜਨ ਕਿਹਾ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ ਇਸ ਤਰੀਕੇ ਨਾਲ ਝਾੜ ਵੀ ਜਿਹੜਾ ਉਚਿਤ ਲਿਆ ਜਾ ਸਕਦਾ ਇਹ ਬਹੁਤ ਵਧੀਆ ਜਾਣਕਾਰੀ ਹੈ ਡਾਕਟਰ ਸਾਹਿਬ ਇਹਦੇ ਚ ਕੁਝ ਹੋਰ ਚੀਜ਼ ਜਿਹੜੀ ਮੈਂ ਸੰਖੇਪ ਕੀਤੀ ਹੈ ਕੋਈ ਗੱਲ ਤੁਸੀਂ ਹੋਰ ਵਾਧਾ ਕਰਨੀ ਚਾਹੋ ਤਾਂ ਉਹ ਪਲੀਜ਼ ਜ਼ਰੂਰ ਦੱਸਿਓ ਕਿਉਂਕਿ ਤੁਹਾਡਾ ਤਜਰਬਾ ਮੈਂ ਤੁਹਾਡੀ ਜਿੰਨੀ ਗੱਲ ਤੁਸੀਂ ਅੱਜ ਸੁਣਾਈ ਹੈ ਉਹਨੂੰ ਸੰਖੇਪ ਕੀਤਾ ਪਲੀਜ਼ ਬਿਲਕੁਲ ਜੀ ਆਪਣੇ ਹਰਪਿੰਦਰ ਜੀ ਜਿਹੜੀ ਨਾ ਡਾਕਟਰ ਅਰਜਾਜ ਜੀ ਨੇ ਇੱਕ ਟਰਮੀਨੋਲੋਜੀ ਯੂਜ਼ ਕੀਤੀ ਸੀ ਸੀਡੋ ਸਾਇੰਸ ਜਿਹੜੀ ਲਾਈਫ ਸਾਇੰਸ ਦੇ ਵਿੱਚ ਸਾਡੇ ਸਾਹਮਣੇ ਜੋ ਕੁਛ ਆ ਰਿਹਾ ਉਹ ਇੱਕ ਕਿਸਮ ਦੀ ਸੀਡੋ ਸਾਇੰਸ ਆ ਜਿਹੜੀ ਐਗਰੀਕਲਚਰ ਦੇ ਵਿੱਚ ਜਾਂ ਝੋਨੇ ਦੀ ਜਿਹੜੀ ਆਪਾਂ ਕੱਦੂ ਕਰਕੇ ਬਿਜਾਈ ਦੀ ਗੱਲ ਕਰਦੇ ਹਾਂ ਉਹ ਵੀ ਜਿਹੜਾ ਸੀਡੋ ਸਾਇੰਸ ਦਾ ਹੀ ਇੱਕ ਵਰਤਾਰਾ ਵੀ ਸਾਨੂੰ ਏਦਾਂ ਦੇ ਜਿਹੜੇ ਮੁਸ਼ਕਲਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੇਕਰ ਇਹਦੇ ਜਿਹੜੀ ਅੱਛੀ ਤਰ੍ਹਾਂ ਰਿਸਰਚ ਕੀਤੀ ਹੁੰਦੀ ਤੇ ਲੋਕਾਂ ਨੂੰ ਜਿਹੜਾ ਕੁਦਰਤ ਦੇ ਜੋ ਅਸੂਲ ਨੇ ਉਹਨਾਂ ਦੇ ਮੁਤਾਬਕ ਝੋਨੇ ਦੀ ਬਿਜਾਈ ਕਰਨ ਦਾ ਕੋਈ ਤਰੀਕਾ ਦਿੱਤਾ ਹੁੰਦਾ ਤੇ ਅੱਜ ਉਹ ਸਾਨੂੰ ਸਾਡੇ ਖਿੱਤੇ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਨਹੀਂ ਕਰਨਾ ਪੈਣਾ ਸੀ ਚਲੋ ਕੋਈ ਗੱਲ ਨਹੀਂ ਜੇ ਦੇਰ ਆਏ ਦੋਸਤ ਆਏ ਦੀ ਗੱਲ ਹੈ ਤੇ ਜੇ ਹੁਣ ਆਪਾਂ ਥੋੜੀ ਥੋੜੀ ਰਕਮੇ ਦੇ ਉੱਤੇ ਆਪਾਂ ਇਹ ਜਿਹੜਾ ਹੈਗਾ ਤਕਨੀਕ ਆ ਇਹਨੂੰ ਟਰਾਈ ਕਰੀਏ ਟਰਾਈ ਕਰਕੇ ਆਪਾਂ ਸਰਫ ਐਕਸਪੀਰੀਅੰਸ ਗੇਨ ਕਰੀਏ ਤੇ ਅਗਲੇ ਸਾਲਾਂ ਤੋਂ ਆਪਾਂ ਫਿਰ ਜਿਹੜਾ ਕੰਦੂ ਕਰਨ ਵਾਲਾ ਵਰਤਾਰਾ ਆ ਉਹਨੂੰ ਉਹ ਤੋਂ ਆਪਾਂ ਨਿਜਾਤ ਪਾ ਲਵਾਂਗੇ ਤੇ ਆਪਾਂ ਕੁਦਰਤ ਦੇ ਬਹੁਤ ਨੇੜੇ ਚੱਲ ਜਾਵਾਂਗੇ ਜੀ ਆਪਾਂ ਬਾਕੀ ਜਿਹੜਾ ਹੈਗਾ ਆਪਾਂ ਜਿਹੜੇ ਗੱਲ ਕਰ ਰਹੇ ਹਾਂ ਪਾਣੀ ਦੇ ਉੱਤੇ ਕਈ ਰਸਾਇਣਿਕ ਖਾਦਾਂ ਤੋਂ ਆਪੇ ਬਚ ਜਾਓਗੇ ਜਿਹੜੇ ਜੇ ਹੁਣ ਆਪਾਂ ਪਾਣੀ ਤੋਂ ਖੇਤੀ ਵਿੱਚ ਬਚਾਂਗੇ ਤੇ ਰਸਾਇਣਿਕ ਖਾਦਾਂ ਤੋਂ ਆਪੇ ਕਿੱਦਾਂ ਬਚ ਜਾਵਾਂਗੇ ਇਹ ਇੱਕ ਯੂਨੀਵਰਸਲ ਟਰੁੱਥ ਆ ਇਹਨੂੰ ਸਮਝਣੀ ਲੋੜ ਆ ਵੀ ਏਦਾਂ ਕਿਉਂ ਹੁੰਦਾ ਹੁਣ ਜੇਕਰ ਆਪਾਂ ਦੇਖੀਏ ਵੀ ਜਿਹੜਾ ਜੀਵਨ ਆ ਉਹਦੇ ਚ ਪਾਣੀ ਤੇ ਹਵਾ ਹਰ ਵਕਤ ਜ਼ਰੂਰੀ ਹੈ ਪਾਣੀ ਤੇ ਹਵਾ ਹਰ ਵਕਤ ਜ਼ਰੂਰੀ ਹੈ ਪਾਣੀ ਬਿਨਾਂ ਥੋੜਾ ਟਾਈਮ ਜੀਵਨ ਦਾ ਨਿਕਲ ਜਾਊਗਾ ਪਰ ਹਵਾ ਦੇ ਨਾਲ ਫਿਰ ਸੁਣ ਕੇ 3 ਮਿੰਟ ਦੇ ਕਰੀਬ ਤੋਂ ਜ਼ਿਆਦਾ ਨਿਕਲਦਾ ਹੈਗਾ ਪਾਣੀ ਤੇ ਹਵਾ ਹਰ ਵਕਤ ਜ਼ਰੂਰੀ ਆ ਪਰ ਹੈ ਐਂਟਾਗੋਨਿਸਟਿਕ ਦੂਜੇ ਦੇ ਵਿਰੋਧੀ ਆ ਜੇ ਪਾਣੀ ਥੱਲੇ ਨੂੰ ਜਾਂਦਾ ਤੇ ਹਵਾ ਜਿਹੜੀ ਆ ਉੱਪਰ ਨੂੰ ਜਾਂਦੀ ਹੈ ਜਿੱਥੇ ਪਾਣੀ ਹੋਊਗਾ ਉੱਥੇ ਹਵਾ ਨੀ ਹੋਣੀ ਜਿੱਥੇ ਜਿੱਥੇ ਹਵਾ ਉੱਥੇ ਪਾਣੀ ਨੀ ਹੋਣਾ ਯਾਨੀ ਕਿ ਦੂਜੇ ਦੇ ਵਿਰੋਧੀ ਆ ਤੇ ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਡਿਵੈਲਪਮੈਂਟ ਆਫ ਓਲਡ ਸਿਵਲਾਈਜੇਸ਼ਨ ਦੇ ਵੱਡੇ ਵੱਡੇ ਸ਼ਹਿਰ ਕਿੱਥੇ ਡਿਵੈਲਪ ਹੋਏ ਨਦੀਆਂ ਦਰਿਆਵਾਂ ਦੇ ਕੰਢਿਆਂ ਉੱਤੇ ਜੀਵਨ ਉੱਥੇ ਬਣ ਪਿਆ ਜਿੱਥੇ ਪਾਣੀ ਦਾ ਸੋਮਾ ਸੀਗਾ ਪਰ ਆਪਾਂ ਦੇਖੀਏ ਵੀ ਉਹਦਾ ਜਿਹੜਾ ਰੈਜੀਡੈਂਸ ਆ ਜਾਂ ਬਸੇਰਾ ਆ ਉਹ ਕਿੱਥੇ ਆ ਉਹ ਹਮੇਸ਼ਾ ਉੱਚੇ ਥਾਂ ਦੇ ਕੋਈ ਵੀ ਜਿਹੜਾ ਸ਼ਹਿਰ ਉਹ ਨੀਵੇਂ ਥਾਂ ਨਹੀਂ ਹੁੰਦਾ ਹਮੇਸ਼ਾ ਉੱਚੇ ਥਾਂ ਤੇ ਉਹ ਤੋਂ ਬਾਅਦ ਜਿਹੜਾ ਆਪਣੇ ਪਿੰਡ ਜਾਂ ਸ਼ਹਿਰ ਦੀ ਗਲੀ ਨਾਲੀ ਆ ਉਹ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਹੈ ਉਹ ਸਾਨੂੰ ਕੀ ਸਿੱਖਿਆ ਦਿੰਦੀ ਆ ਜਿਸ ਤਰ੍ਹਾਂ ਇੱਕ ਗਲੀ ਆ ਗਲੀ ਦੇ ਨਾਲ ਇੱਕ ਨਾਲੀ ਆ ਨਾਲੀ ਦੇ ਨਾਲ ਇੱਕ ਕੰਧ ਬਣੀ ਆ ਉੱਤੇ ਸਲਾਬਾ ਚੜ੍ਹਦਾ ਸਲਾਬਾ ਚੜ੍ਹ ਕੇ ਚਿੱਟੇ ਰੰਗ ਦੀ ਲੇਅਰ ਬਣਦੀ ਆ ਜਿਹੜੀ ਉਹ ਚਿੱਟੇ ਰੰਗ ਦੀ ਲੇਅਰ ਆ ਉਸ ਵਿੱਚ ਹੈ ਕੀ ਉਹ ਜਿਹੜਾ ਸੋਲੂਬਲ ਮੈਟਰ ਆ ਉਹ ਪਾਣੀ ਵਿੱਚ ਘੁਲ ਜਾਂਦਾ ਪਾਣੀ ਵਿੱਚ ਘੁਲ ਕੇ ਸੋਲੂਸ਼ਨ ਤਿਆਰ ਹੁੰਦਾ ਤੇ ਬਾਈ ਕੰਡਰੀ ਅੱਖ ਜਿਹੜਾ ਪਾਣੀ ਉੱਪਰ ਨਿਕਲਦਾ ਇਹ ਕੁਦਰਤੀ ਵਰਤਾਰਾ ਜਿੱਥੇ ਪਾਣੀ ਉੜ ਜਾਂਦਾ ਉੱਥੇ ਉਹ ਜਿਹੜੇ ਹੈਗੇ ਆ ਲੂਣ ਰਹਿ ਜਾਂਦੇ ਆ ਜਾਂ ਇਹਨੂੰ ਆਪਾਂ ਕਲਰ ਆ ਉਹ ਕਹਿੰਦੇ ਸਾਰੀ ਜੋ ਸਲਿਊਟ ਦਿੰਦੇ ਆ ਉੱਥੇ ਰਹਿੰਦੇ ਆ ਹੁਣ ਆਪਾਂ ਜਿਸ ਵੇਲੇ ਫਲੱਡ ਇਰੀਗੇਸ਼ਨ ਕਰਦੇ ਹਾਂ ਆਪਣਾ ਆਪਾਂ ਖੇਤ ਦੇ ਵਿੱਚ ਭਰ ਕੇ ਪਾਣੀ ਲਾਉਂਦੇ ਹਾਂ ਭਰਵਾ ਪਾਣੀ ਜਿਹੜਾ ਯਾਨੀ ਕਿ ਆਮ ਵਰਤਾਰਾ ਆ ਸਾਰੇ ਫਲੱਡ ਇਰੀਗੇਸ਼ਨ ਹੁੰਦੀ ਆ ਉਹਦੇ ਤਿੰਨ ਵੱਡੇ ਨੁਕਸਾਨ ਹੁੰਦੇ ਆ ਪਹਿਲਾ ਨੁਕਸਾਨ ਕੀ ਵੀ ਜਿੱਥੇ ਪਾਣੀ ਚਲ ਗਿਆ ਉੱਥੇ ਹਵਾ ਬਾਹਰ ਆ ਜਾਣੀ ਹੈ ਕਿਉਂਕਿ ਸਾਡੇ ਖਿੱਤੇ ਦੀ ਜਿਹੜੀ ਬਨਸਪਤੀ ਆ ਉਹਦੀ ਜਲ ਖੇਤਰ ਹਵਾ ਯੁਕਤ ਵਾਤਾਵਰਨ ਦਾ ਦੀ ਮੰਗ ਕਰਦਾ ਸੰਖੇਪ ਕੀਤੀ ਹੈ ਸ਼ਬਦਾਵਲੀ ਉਹਦੇ ਚ ਇਹ ਗੱਲ ਕਹੀ ਹੈ ਕਿ ਚੌਲ ਨੂੰ ਹਵਾ ਮੁਕਤ ਵਾਤਾਵਰਨ ਦੀ ਲੋੜ ਹੈ ਤਾਂ ਪਹਿਲੇ ਦਰਸ਼ਕੋ ਇੱਕ ਗੱਲ ਸਪਸ਼ਟ ਕਰਦੇ ਹਾਂ ਕਿ ਚੌਲ ਨੂੰ ਹਵਾ ਮੁਕਤ ਚੌਲ ਦੀ ਜੜ ਨੂੰ ਹਵਾ ਮੁਕਤ ਵਾਤਾਵਰਨ ਦੀ ਲੋੜ ਹੈ ਜਿਹੜੀ ਪੌਦਾ ਹੈ ਉਹਨੇ ਹਵਾ ਆਪਣੇ ਆਪ ਲੈ ਲੈਣੀ ਹੈ ਸੋ ਇਹ ਗੱਲ ਡਾਕਟਰ ਸਾਹਿਬ ਨੇ ਐਡੀਸ਼ਨ ਕਰ ਦਿੱਤੀ
इस तरीके असी जो चौल का झाड़ लै सकते हैं। डॉक्टर साहब मैं थोड़े तो चौल की फसल के बारे च जानना चाहूंगा कि जो कुछ मैं इस तो पहले मैं सवाल किया कि जो गल मैं संखेप किया क्योंकि जिनी असी गल करते हैं उन्होंने कंकलूड करना जरूरी होंगे उदो उन्होंने संखेप च सारी गल कहनी जरूरी होंगी है ताकि साढ़े दर्शकों सारी गल दोबारा फिर समझ लग सके किसान भीरों को समझ लग सके। जिनी गल मैं संखेप की तुसी कुछ होर वाधा करना चाहोगे कि लगभग पूरी सी हाँ जी। सो ये हुण तक जिहड़ी असी गल की है चौल जिहड़े है उन्हां नूं किस तरीके नाल क्योंकि पंजाब का पानी जिहड़ा है वह जमीनी पानी बहुत दूषित हो रहा है रसायनिक खादों के नाल रसायनिक खादों की वरतों सानू चौल की फसल च करनी पै रही है उहदा कारण आपां हुण तक वार वार समझ लिया ते उस रसायनिक खाद तो बचण वास्ते असी पानी की वरतों किस तरह घटा सकते हैं जी आम तौर पर पानी की वरतों 3000 लीटर तो 5000 लीटर प्रति किलो चौल वास्ते होंदी है उन्हों 250 तो 300 लीटर ते लियाउण वास्ते सानू बड़ा वधिया तरीका जिहड़ा जिहड़ी है वो टैक्नीक जिहड़ी पिछले करीब एक दहाके तो डॉक्टर अवतार सिंह फगवाड़ा अपने खेतों च वरत रहे ने वो सानू दसी है ते इहदे नाल साडे जिहड़ा झाड़ ते असर भी नहीं पएगा साडा झाड़ बल्कि बेहतर होएगा सानू आर्थिक तौर पर भी किसी किस्म का नुकसान नहीं होना। जेकर किसी किस्म की किसी को शंका है तो यह डॉक्टर अवतार सिंह फगवाड़ा होरां दे खेतों के जाके उन्हां दी फसल देखी जा सकती है। असी कोशिश करांगे कि जिस तरह लॉकडाउन खुलता है उसे उदो ही तुहानू वो मॉडल जिहड़ा खेत के जाके जरूर दिखाईए। सो इस तों अगे जिहड़ा इत्थे जिहड़ी चौल की बिजाई का यह जिहड़ा सैशन है ये असी इत्थे इहनू एक बार रोकते हैं। मैं जाना चाहूंगा सरदार कुलदीप सिंह मधेके होरां दे कोले कि हुण तिकर जे जिनी गलबात साडी डॉक्टर अवतार सिंह फगवाड़ा दे नाल होई है इहदे रिगार्डिंग साडे नाल जिहड़े डायरैक्ट किसान वीर डायरैक्ट जुड़े ने उहनां दी जे कोई शंका रहिंदी है तां उह किस किस तरह की शंका है की उहनां दे सवाल है उह सवाल सरदार कुलदीप सिंह मधेके उह लैणगे। कुलदीप सिंह जी प्लीज देखिया जे किस किस तरह के सवाल आए ने दर्शकों नूं जिहड़े वीर मेरे नाल हुण तक जुड़े ने इस माध्यम के राही दरबारे खालसा के राही जुड़े ने उन्होंने मेरी बेनती है कि वह जूम के जरिए जी रिकॉर्डिंग असं कर रहे हैं वो जरिए जूम की ऑप्शन जो सज्जे पासे एक मोर की ऑप्शन है उतो तुम अपना हैंड रेज कर सकते हो हथ खड़ा कर सकते हैं उत्थे जाके क्लिक करके तो सानू अपने सवाल तुहानू तुसीं सीधे साडे नाल जोड़ सकते हैं वो प्लीज अपने सवाल जरूर दस्सियो ताकि तुहाडी शंका जिहड़ी है वो साडी कोशिश है कि तुहाडी शंका वो निवृत्त कर